बाबा मेरे अल्लाह मेरी बाबा। थक गए बंदा वोए बाबा के बिना। किधर गई है सलमा? वधिया किधर जावे ट्रैक्टर तो वत्ते हो जो रेंज लाई बैठे हो अपने आप ते जिवें छिक्की वत्ते हो ट्रैक्टर में इन हो इन बाई दा जोर लगदा हुंदा आ जिहड़ा वेस्ते नाल फिरदे हुंदे आ ना सौखा नहीं फिरदा हुंदा थोड़ा जिहा दिमाग ते भी जोर घट लो जे सिरे फुल बाई ते जोर रखे होया नहीं तां हुण की होया कोई नहीं समझ आउंदी पई बच्चो यार वड्डी सारी होई खली है कोई ओ समझानो आज वो ते ना गल करू आ करू हां फिर तो वेल नाल और आ गयो गई किदे सलमा सदन वधी है आ जांदी है मेरी तुसी पहले गल सुनो अबू जी आ गए हो? आ बहु तेरी मैं मोड़ सुन सुन पहले हूँ मेरी तुझ दो में गल सुन हम दे पहनो मनंगी हो रही हाँ जी अबू उठ के पहले पानी लाए भी दो अंदर मनंगी हो रही हम दे पहनो इंदे रिश्ते की गल करी मलंगी हो रही किस तुम हम दे पहन क्यों ना किस तुम हम दे पहन इंदे रिश्ते क्यों मेरा पत्रिया कोड़ा है किसे तुम भूल गए मैं तेन पहले आख्या इस गल दी पोत्र होंदा दोवां मां प्यो दी मर्जी ते सलाह नाल समझ आई है मैं तने पहले आख छड्या मेरे भिरा और इस ते हाथ रखे होया जमदी साडी ओ खीवी होई है के मैं पेके आंदे वणी आज मलंगी होरी विच टांग अड़ावण क्यों आंदे ओ टांग कोनी अड़ींदे पे ओ ना मेरी गल कीती है मैं आख्या आ जाओ आ जा सारी शैतानी तेरे प्यो दी है जिथु ताई मैं वेख्या जो कुछ कर रहा है ए बैठा कर रहा है एदा दिल ले मैं उदे देवा मैं कोई नहीं होवण देवणा मैं सारी जिंदगी ਤੁਹਾਡੀਆਂ ਟੀਸੀਆਂ ਕਰਨ ਜੋਗੀ ਰਹੀ ਆ ਯਾਰ ਟੀਸੀਆਂ ਕਿਹੜੀ ਗੱਲ ਦੀ ਅੱਗੇ ਹੋਰ ਕੇ ਅੱਗੇ ਤੇਰੀਆਂ ਮੁਰ ਤੇਰੇ ਪਿਓ ਦੀਆਂ ਮੁਰ ਮੁਰ ਭਾਈ ਕੇ ਮੈਂ ਤਾਂ ਹੂ ਰਹਿ ਗਈ ਹਾਂ ਨਾ ਮੰਗਦਾ ਮੰਗੋ ਸਹੀ ਹੈ ਉਸੇ ਜਿਹੜਾ ਹਿੱਸਾ ਉਸੇ ਜਿਹੜਾ ਹਿੱਸਾ ਤੇ ਗੱਲ ਕਰ ਉਹ ਤੋਂ ਕਬੂੜਨ ਦੇਵਣੀ ਹਾਂ ਉਸੇ ਜਿਹੜਾ ਕੇ ਹਿੱਸਾ ਅਗਲਾ ਕਮਾਇੰਦਾ ਪਿਆ 20000 ਤਨਖਾਹ ਇਸੂ ਲਾਨਤ ਕਰ 20000 ਹਾਂ 20000 ਰੁਪਈਆ ਮੇਰੇ ਪੇਕੇ ਦਾ ਦਾਦਾ ਮੱਝੀਆਂ ਬੂਹੇ ਤੇ ਬਧੀਆਂ ਹਾਂ ਦਾ ਮੱਝੀਆਂ ਹਾਂ ਆਪਣੀ ਬੋਏ ਆਪਣਾ ਕਰਕੇ ਖਾਂਦੇ ਪਰ ਕਿਸੇ ਦੀ ਨੌਕਰੀ ਕੋਈ ਨਹੀਂ ਕਰੇ ਸਾਰੀ ਜ਼ਿੰਦਗੀ ਮਾਲ ਦਾ ਕਿਤੇ ਰੱਖੇ ਦੇ ਰਾਤ ਥਾਪੀਆਂ ਥੱਪੀ ਰੱਖੇ ਇੰਨਾ ਬੜਾ 20000 ਤਨਖਾਹ ਟੁੱਕਰ ਚਾਰ ਨਾਲ ਬਾਹ ਕੇ ਖਾਂਦੇ ਬੋਲ ਕਾਈ ਨਹੀਂ ਮੈਨੂੰ ਚੰਗੀ ਤਰ੍ਹਾਂ ਉਹ ਨਾ ਦਾ ਤੇ ਚਾਰ ਨਾਲ ਬਾਹ ਕੇ ਖਾਵਣ ਦੀ ਚਾਰ ਨਾਲ ਖਾਵਣ ਦੀ ਸੇਤਾਂ ਦਿਸਦੀਆਂ ਪਈਆਂ ਜਿਹੜੇ ਰਾਜੇ ਇੰਨੇ ਉਹ ਸਾਡੀ ਹੱਡੀ ਹੋ ਜੀ ਇੱਕ ਮੈਂ ਜਿਹੜਾ ਮੋਟਾ ਤਾ ਤੂੰ ਕਿੱਥੇ ਗਿਆ ਮੋੜ ਤੂੰ ਕਹੀਂ ਤਾ ਅੰਮੀ ਤੇ ਗਿਆ ਮੈਂ ਅੰਮੀ ਤੇ ਗਿਆ ਹਾਂ ਪਵੇਖਿਆ ਅੰਮੀ ਤੂੰ ਜਿਹੜੀਆਂ ਮਿੱਝੂ ਲੜਕਦੀਆਂ ਪਈਆਂ ਹਾਂ बोल ਨਹੀਂ ਮੈਂ ਥੋੜਾ ਤਾਂ ਵੀ ਨਾ ਸਾਈ ਜਾ ਕੋਈ ਚਾਸ਼ਾ ਮੰਗਾਈਏ ਸਿਲਾਬ ਆਇਆ ਹੋਇਆ ਸਾਡੇ ਘਰ ਕਾਸ਼ਾ ਨੇ ਓਏ ਉਹ ਟੁੱਟੀ ਖੁੱਲੀਆ ਸਿਲਾਬ ਜਣਾ ਹੋਇਆ ਤੇ ਚਾਸ਼ਾ ਮੰਗਾਈਏ ਯਾਰ ਕਾਸ਼ਾ ਤਣ ਖਾਂਣੀ ਹੈ ਭਾਈਆ ਕਿਉਂ ਤਾਂ ਪਿੱਛੂ ਟੁਰ ਕੇ ਆਇਆ ਹੈ ਵਰਜਾਈ ਕਿਉਂ ਲੜਦੀ ਪਈ ਹੈ ਮੈਂ ਵਿਰਾਦ ਬੋਤ ਜਾ ਤੇ ਉਹ ਐਸੂ ਆਉ ਤੂੰ ਬੋਤਲ ਲਾਇਆ ਦੇ ਬੂਵੇ ਤੇ ਵਰਜਾਈ ਲੜਦੀ ਕਿਉਂ ਪਈ ਠੀਕ ਐ ਮੈਂ ਮੋਜਾ ਚੁਗਲੀ ਮੁਗਲੀ ਹੁੰਦੀ ਅੱਛਾ ਹੁਣ ਬੇਲੀਆ ਇਹ ਗੱਲ ਹੈ ਮੈਥੂ ਹੀ ਕੋਈ ਨੂੰ ਅਮਿੰਦਾ ਮੋੜ ਮੋੜ ਕਮਾਇੰਦਾ ਤਾਂ ਤੁਹਾਨੂੰ ਦੇਂਦਾ ਮੈਂ ਦੇਂਦਾ ਨਾਲੇ ਪਿਓ ਤੇਰੇ ਆਖਿਆ ਨਹੀਂ ਦੇਂਦੀ ਗੱਲ ਖਤਮ ਉਹ ਵਰਜਾਈ ਉਹ ਤਾਂ ਗੱਲ ਕੀਤੀ ਹੈ ਆ ਵੇਖੇ ਉੱਤੇ ਲਾਈ ਬੈਠੀ ਬਿਰਾਵਾਂ ਰੱਖੇ ਨਾ ਫੋੜ ਆ ਨਾ ਫੋੜ ਜੜਦੇ ਫੁੱਟਦੇ ਹੁਣ ਫੁੱਟ ਜਾਵੇਂ ਓਲੇ ਭੁੱਲ ਗਿਆ ਜਲੇ ਲਿਖ ਕੇ ਦੇ ਕੇ ਆਇਆ ਰਿਸ਼ਤਾ
मेरी गल हो ये, मैं नहीं पता गल, मैं गल बिरानल कीती एडी गल ही काई नहीं। हां मेरा बिराब वो च बैठा, मेरे घर च उछलण दी लोड काई नहीं। तू हुन मठ्ठा च बोल के गल लेके रहा, उस नाल बैठ के गल कर, हद वाली गल। ओ सुन की कर लिया, मैं बिराज वो च आया बैठा, पहले वगदी शुरू हो जानी है। ओ छोरा जी हां हुंदी है, तेरी थाई बहाल आ ना, बहुत चंगी लगदी है, ते तू इससे बहाल आ कोल हो, इससे बहाल। हां सारी जिंदगी तेन बोलण दा चज ना आया, बोलण दा चज ना आया। तू चुप कर, मैं तो सारी जिंदगी पोतड़े धोवन कर रही हूं ना, दीदा फैसले दा टाइम है, तो प्यो तो बिरावा करना है। ए मैं क्यों दूर हो गया, इसे दी वजह तू दूर हो, चंगा कीता ही आ। ए आई तेरा सलाम, उठे जले बाय के धोना है, बहुत सोने लगना है, इथे तेरी स्त्री होयो लब दे। हां मैं नहीं लेंदी हो, ए मैं धो के देंदी, देख आई मैं तगारी च बैठा है मलेंदा। ओए ओसल बीमार आई तो मलेंदा पे, चुप करे ना, ए बा एक मिनट, ओसल बीमार आई तो धोंदा पे, रोला कट दे। ओ तुसी गल करो खोल के, मैं बहुत थाक लेना है तो मैं ले जावणा। चावला दी मोठ नहीं, बतेनु भर के दे सटे भर जाइए, गल ना कर, तू भी ये गल ना कर, इंज ना कर, चुप कर बा। मैं तवे बिरा बैठा, केड़ा बिरा, केड़ा बिरा, ओए ओसल बिरा किदे आनी, ओसले तू किदे आयो, ओसले हुन हुन बड़े बिरा के घरु काट सटे या किदे आ। ते यार मैं कड़े ने तेन को तकलीफ है, मैं कड़े आज पहली गल आई, साईं बड़े बैठा तू, साईं बड़े सटी ढोल कौन है दा साईं, असली मैं तू भी बिरा नो सटींदा, बिरा नो सटींदा। हां भैया ओ क्यों नु हुन बुलंदा पिया, बुलंदा पिया। अब्बू जी बोतल, मैं तेन पीवण वाली बोतल आखी है। अब्बू जी तुसी जा दुकान तो उठ लाया, बोतल लेके आई खोल, दुकान अब्बू बंद पई है, तो खुला ला, मत तालियां जा, तू ला जाएगा, दो सोडे बना देने, ओ ना बना दे, असी नहीं दो सोडे पीने, असी पींदा पे असी हल्के हैं, असी घरों जाके पी ली था, तो भाई अपनी इज्जत देख ले, इद्दू वे इद्दू वे बैठा मेरे नाल मुंह मारी कर, इद्दू वे कारकड़ा रड़ी होई है, चुप करवाओ, तू ना बोल बेच है, तो मजिया तू भी जावड़ा, तो रे पाए है, हां इने तो मजिया तो बोल मार दे, मैं ना बोल रही जेब बोंदी है मेरे बुआ, त्यावण वास्ते थोड़ी जी जेब तक शला लई करो। जुड्डू बन गया मंजी दे थल्ले लगो, तू बने ओ ना, मैं कोई नु, चिट्टी चमड़ी दे डट्ठा होया, छक लावा जो बोले ना की कर गल, मेरे बुए है कोई ना, रही गल रिश्ते वो सीधे में सलाह कर ली है, अले थोड़ा इन दिमाग गरम इन जेड़े ना पिछले खुमार जेड़े ना वो मैंने दो चौंदे ला ले। अच्छा ते मुड़ कोई नहीं, दो चौंदे बाद आई ना उम्मीद रखया है ते ना दिल च ए लाए के वजह तो मोड़ अच्छे बंदे पाए रास्ते, बन्ने पाए रास्ते, तेन समझ आई, बंदे आखे नो बंदे पाए रास्ते इथे। अच्छा चाह के ला जावणी आई मुड़ मेरी दी, चाह के ला जे मेरी ओ दी होंदे अपने दी, चाह के तू भी को बंदे पाए रास्ते संभाल के बोल, कितने कमारे होए ने पियो पुत्र, से अब तू नजर अंदा जीवन जरूरी, ओ जीवन बंदे खांदा रहंदा, मैं जान ना जीवन नु, ओ दे नाल वधण दी लोड़ काई नहीं, कोई नहीं उस तेनु छेड़या, छेड़या ते ना कोई तुहाडे घर नहीं, ऐसी भी कोई नहीं से आ दे पाए, जवाब इंशाल्लाह सलाम दे, चलो ठीक ठीक है, कोई पानी पूरी पीवा ही नहीं खलोती है, जड़ी तो सोनी आंदी है, लग जा पर इधर वेख तू भी परा हो बा, हुन मैंने बुलाई भी ना, मैं तेरे बुलावणा कोई नहीं, मैं तेरे बुलावणा कोई नहीं, मैं भी कोरी तेरे कण ओदरी बैठी, मैं भी कोरी ओदरी बैठा, समझ ना मेरे लगदे जे लबुए तने लगदे बुए ते आवेन, याद करो वेले उसले मैं आम जस तेरी बां फदिया बटोर रल के जिथे बासे मैं तेरे नाल बासा, ना वेलिया नहीं वया, तू तो मैं इथे भुक्त दा वदा, तो मैं अपने पियो तू ही गया, ट्रैक्टर लाई बैठा, एडी तो मैं कड़मी हामू, कुत्ता कोई ना हाँ।
ਗੱਲ ਕਰ ਤੇਰੇ ਸਿਰ ਤੇ ਸਾਰੇ ਡੰਗਾ ਰਾਇਨ ਤੇਰੇ ਸਿਰ ਤੇ ਸਾਰੇ ਡੰਗਾ ਰਾਇਨ ਮੈਂ ਨਾ ਮੈਂ ਹਮੇਸ਼ਾ ਮਰਦ ਕਰੇਂਦਾ ਸਮਾਣੀ ਦਾ ਕੰਮ ਮੈਂ ਜੋੜਨਾ ਤੇ ਮੈਂ ਜੋੜੇ ਆਏ ਸਬਾਣੀ ਦਾ ਕੰਮ ਹੈ ਜ਼ਬਾਨ ਨੂੰ ਲਗਾਮ ਦੇਵਣਾ ਨਹੀਂ ਦਿਪਦੀ ਕਿਉਂਕਿ ਔਰਤ ਦਾ ਜਦੋਂ ਹੱਥ ਤੂੰ ਗੱਲ ਵੱਧ ਜਾਵੇ ਨਾ ਮੋੜਾ ਤੂੰ ਜ਼ਬਾਨ ਚਲਾਉਂਦੀ ਤੇਰੀ ਹੱਥ ਹੀ ਇੱਡੀ ਕਿ ਥੇ ਗੱਲ ਮੁੱਕ ਜਾਂਦੀ ਕਹੀ ਨਹੀਂ ਗੱਲ ਕਰੇ ਤੇ ਤੁਹਾਡੀ ਤਾਂ ਚਲਾ ਮੋੜ ਹੱਥ ਦੇ ਅਖੀਰ ਹੀ ਕਾਈ ਨਹੀਂ ਹੈ ਨਾ ਤਮਾਸ਼ਾ ਬਣੇਗਾ ਉਹ ਕਿਹਦੇ ਕੀ ਸਲਮਾ ਹੁਣ ਵੇਚ ਨਹੀਂ ਵੇਚਣਾ ਉਹ ਨਿਕਰਾ ਨਹੀਂ ਲਿਆਦਾ ਉਹਨੇ ਬੰਦੇ ਦੇ ਆਵਣੀ ਮੇਰਾ ਪਿਓ ਆਇਆ ਬੈਠਾ ਘਰ ਤੋ ਆਖਿਆ ਬੋਤਲ ਲੈ ਕੇ ਆ ਗਈ ਇਹਨ ਤਰਬੀਅਤ ਕਰਨੀ ਹੈ ਦੀ ਵੀ ਖਾਲੀ ਬੋਤਲਾਂ ਲੈ ਵਜੇ ਲਪਰਾਣਾ ਚੰਗਾ ਕੀਤਾ ਸੂ ਮੇਰਾ ਹਾਨ ਵਾਇਠਾ ਡਪਈਏ ਮੈਂ ਖੁਸ਼ ਹੋਈ ਆ ਮੈਨੂੰ ਬਹੁਤ ਸਕੂਨ ਆਇਆ ਸਹੀ ਕੀਤਾ ਜੀ ਲੱਗਾ ਵਾ ਤੂੰ ਮੇਰੀ ਜੰਮੀ ਹੋਈ ਹੈ ਹਨਾ ਅੱਜ ਮੈਨੂੰ ਚਾਸ ਆਈਏ ਤੂੰ ਇਹਦੀ ਤਰਬੀਅਤ ਰਹੀ ਹੋ ਨਾ ਤੂੰ ਵੀ ਤੜ ਜਾਸੇਂਗੀ ਤੇਰੀ ਜਿਹੜੀ ਹੋਈ ਹੋਈ ਉਹ ਵੀ ਮੈਨੂੰ ਪਤਾ ਪਤਾ ਹੈ ਹਾਂ ਚੰਗੀ ਤਰ੍ਹਾਂ ਜਾਣਨੀ ਆ ਤੁਹਾਨੂੰ ਮੈਥੋਂ ਸੱਚੀਆਂ ਨਾ ਕਰਾ ਕਰ ਸੱਚੀਆਂ ਤੂੰ ਇਹ ਸੱਚੀਆਂ ਵੀ ਕਰ ਲੈ ਮੈਂ ਵੀ ਸੁਣਾ ਮੈਂ ਵੀ ਸੁਣਾ 2 ਸਾਲ ਤੁਹਾਨੂੰ ਸੱਚੀਆਂ ਨਾ ਕਰਾ ਇਹ ਕੀਤੇ ਨਾ ਸਭ ਕੁਝ ਨਜ਼ਰ ਆ ਵੈਂਦਾ ਇਹ ਯਾਦ ਰੱਖੀ ਉਹ ਕਿਹੜਾ ਇਨਸਾਨ ਹੈ ਜਿਹੜਾ ਪਿਛਲਾ ਆਪਣਾ ਬੋਲ ਵੰਨੇ ਜੇ ਇੱਥੇ ਆ ਇਤਨਾ ਕੋਈ ਬਣਾਈ ਬੈਠਾ ਤਾਂ ਮੇਰੀ ਮਿਹਨਤ ਤੇ ਸਮਝ ਆਈ ਨਾ ਮੈਂ ਕਿਹੜਾ ਆਖਿਆ ਮੈਂ ਪਿੱਛੇ ਪੇਕਿਆਂ ਤੋਂ ਲੈ ਕੇ ਆਈ ਹਾਂ ਤੋ ਕਮਾਇਆ ਤੇ ਮੈਂ ਜੋੜਿਆ ਤੇ ਤੀਲੇ ਨਾਲ ਤੀਲਾ ਜੋੜ ਕੇ ਰੱਖਿਆ ਸਾਰੀ ਗੱਲ ਹੁੰਦੀ ਹੋਈ ਜੋੜਨ ਵਾਲੇ ਦੀ ਜਿਹੜਾ ਕੰਜੋ ਦੇ ਰਾਤ ਵਾਈਆਂ ਲਗਾ ਰਹਿੰਦਾ ਹੁੰਦੀ ਗੱਲ ਨਹੀਂ ਕਰਦੀ ਬੜੀ ਵੱਡੀ ਗੱਲ ਹੁੰਦੀ ਹੈ ਰਨ ਸਮਝਦਾਰ ਹੋਵੇ ਤਾਂ ਜੁੜੇਂਦੀ ਹੈ ਰਨ ਆਯਾਸ਼ ਹੋਵੇ ਤਾਂ ਵਾਈਆਂ ਇੰਨੀ ਹੈ ਇਹ ਗੱਲ ਮੇਰੀ ਯਾਦ ਰੱਖੀ ਲੰਡਾ ਚ ਸੂਟ ਲਾ ਕੇ ਪਾ ਲਿਆ ਪਰ 13 ਰੁਪਈਆ ਨਹੀਂ ਵਜਾਇਆ ਹਾਂ ਐ ਲੰਡਾ ਤੈਨੂੰ ਵਨ ਪਵਨ ਨੇ ਸਿਵਾ ਕੇ ਪਵਨ ਤੇਰੀ ਇੱਜ਼ਤ ਤੇ ਬੱਲਾ ਬੱਲਾ ਬਣੀ ਵੱਤੇ ਅੰਮੀ ਅਬੂ ਬਾਸ ਚੱਕਰੋ ਹਰ ਟਾਈਮ ਬਸ ਕਰਦੇ ਪਏ ਤੂੰ ਵੀ ਕੋਈ ਚੀਜ਼ ਵੇਖਾ ਪੁਰਾਣੇ ਜੁਬੂ ਤੇ ਕਿਉਂ ਨੂੰ 200 ਡਾ ਦਿੱਤਾ ਮੈਂ ਨੰਦਰੂ ਪੀੜ ਵੀ ਹੁੰਦੀ ਹੈ ਜ਼ਾਰ ਗੋਲ ਕੇ ਦੇਵਣੀ ਆ ਸਿਰ ਇੰਨੀ ਗੱਲ ਪਿੱਛੇ ਸਿਰ ਇੰਨੀ ਗੱਲ ਪਿੱਛੇ ਚੰਗਾ ਕੀਤਾ ਸੋ ਮੈਨੂੰ ਠੱਡ ਪਈ ਅੱਜੋ ਮੈਂ ਬਹੁਤ ਖੁਸ਼ ਹਾਂ ਰੋ ਠੱਡੀ ਤੂੰ ਉਹ 200 ਦਾ 30 ਰੁਪਏ ਵੈਸਾ ਤੇ ਆਪ ਪੀਸਾ ਜਿਹੜਾ ਮੇਰਾ ਕਲਿਆ ਠਰ ਵਈ ਸੀ ਹਾਂ ਤੋਨੇ ਗਾ ਰੋਟੀ ਦੇ ਤੁਮੈਂ ਇਹਨੇ ਆਦੀ ਤਾਂ ਮੈਂ ਉਹ ਵੀ ਨਹੀਂ ਖਾਵਣੀ ਹੂੰ ਇਹਨੂੰ ਵੇਖੋ ਉਹ ਵੀ ਨਹੀਂ ਖਾਵਣੀ ਅੱਲਾ ਦਾ ਹੁਕਮ ਨਾਲ ਮਲੰਗੀ ਮੇਰੇ ਘਰੇ ਰੋਲਾ ਪਾਇਆ ਪਹਿਨ ਕੇ ਖਾਸੇ ਮੇਰੀ ਦੁਆ ਹੈ ਤੇ ਕਦੀ ਨਾ ਚਾਹ ਕੇ ਟੁਰਸੇ ਅੱਲਾ ਦੇ ਹੁਕਮ ਨਾਲ ਤੋ ਮੈਨੂੰ ਜ਼ਲੀਲ ਕੀਤਾ ਹੈ ਨਾ ਮੇਰੇ ਘਰੇ ਚੋ ਫਿਤਰੰਗ ਹੋਲ ਗਏ ਆ ਸ਼ਾਲਾ ਕੁਝ ਨਾ ਭਲਾ ਉਹਨੇ ਸਾਰੀ ਜ਼ਿੰਦਗੀ ਚਟੋਰੀ ਤੁਹਾਡੀ ਚਾਟਾ ਨਾ ਲੱਦਾ ਨੀ ਬਾਣੇ ਸ਼ਾਲਾ ਉਤਰੇ ਬੌਤਰੇ ਕਿਦੂ ਮੂੰਹ ਚਾਹ ਕਰਾ ਬਾਜ ਵਗਿਆ ਰਿਸ਼ਤਾ ਲੈਣ ਆਇਆ ਉਰਾ ਤੈਨੂੰ ਮੈਂ ਦੇ ਕੇ ਰਿਸ਼ਤਾ ਟੋਰਾ ਤੇ ਡੋਲੀਆਂ ਕੱਢਾ ਤੇਰੇ ਨਾਲ ਨਿਖਾਂਦਾ ਤੇ ਹਣ ਭੌਂਦੇ ਮੂੰਹ ਵਾਲਾ ਅੱਜ ਵੇਖ ਲੈ ਅਸਰਾ ਬਦੀ ਹੋਈ ਖਲੋਤੀ ਅੱਜ ਰਾਜ ਜਾਈਨੇ ਨਾਨੂੰ ਪਤਾ ਮੈਂ ਟਰੱਕ ਸਮਾਨ ਦਾ ਦੇਵਣਾ ਹੁਣ ਰਿਸ਼ਤਾ ਲੈਣ ਆ ਗਿਆ ਕੱਲ ਤੁੰਡੇ ਮਾਰ ਕੇ ਤੁਸਾਂ ਨਹੀਂ ਘਾੜ ਸੱਟਿਆ ਖਲੋਂਦੇ ਨਹੀਂ ਪਾਇ ਕਿਦਾਂ ਹੀ ਵਾਹ ਇੰਜ ਰਿਸ਼ਤਾ ਦੇਵਾਂ ਨਾ ਤੁਹਾਨੂੰ ਤਰਾ ਤਰਾ ਇਕੱਠੇ ਰਾਜ ਵੈਸੇ ਤੂੰ ਕਿਹਦੇ ਵਧਾਰੀਆਂ ਧੁੱਪ ਤੇ ਬਾਹਰ ਵਧਾ ਤੈਨੂੰ ਪਤਾ ਤਾਂ ਹੁੰਦਾ ਵੀ ਇਤਨੀ ਗਰਮੀ ਆਉਂਦੀ ਤੇ ਘਰ ਬਹਿ ਰਹੀ ਆ ਘਰ ਮੈਂ ਤਾਂ ਸਾਰਾ ਦੇ ਇਕੱਲੀ ਬੈਠੀ ਰਹਿੰਦੀ ਆ ਇੱਕ ਹੋਰ ਗੱਲ ਤੈਨੂੰ ਦੱਸਾਂ ਤੇਰੇ ਦਿਲ ਦੀ ਖੁਆਇਸ਼ ਪੂਰੀ ਆਉਂਦੀ ਪਈ ਹੈ ਸਲਮਾ ਦਾ ਰਿਸ਼ਤਾ ਅੱਜ ਤੇਰੇ ਪਿਓ ਤੇ ਮੈਂ ਮੰਗਣ ਜਾਊਂ ਆ ਹਾਂ ਮੈਂ ਕਿ ਮੇਰੇ ਪੁੱਤਰ ਦਾ ਜੀ ਦਿਲ ਹਾਈ ਚਲੋ ਦੀ ਦਿਲ ਦੀ ਪੂਰੀ ਕਰ ਛੋੜੀ ਇਹ ਕੀ ਮਾਂ ਪੁੱਤਰ ਦੀਆਂ ਗੱਲਾਂ ਆਉਂਦੀਆਂ ਪਈਆਂ ਕਿਹੜੀਆਂ ਗੱਲਾਂ ਹੋਣੀਆਂ ਆ ਗਏ ਹੋ ਆ ਗਿਆ ਉਹ ਦਸੈਂਦੀ ਬੈਠੀਆਂ ਮੂੰ ਮੈਂ ਕਿਹਾ ਆਲੀ ਉਹਨਾਂ ਦੇ ਘਰ ਵਹਿਣਾ ਨਾ ਨਹੀਂ ਆ ਜਾਣੇ ਆ ਹਾਂ ਅੱਜ ਜਿਹੜਾ ਨਾ ਮੇਰਾ ਦਿਲ ਇੰਜ ਨਾ ਜਾਣੇ ਆ ਆਲੀਆ ਕੋਲ ਅੱਛਾ ਤੇ ਸਾਡੀ ਗੱਲ ਆਲੀਆ ਤੇ ਮੋੜ ਨਹੀਂ ਕਾਇਨ ਪਤਾ ਹੀ ਨਹੀਂ ਨਾ ਮਾਨ ਭਾਈ ਨਹੀਂ ਤੇ ਲੈਂਦਾ ਸਾਨੂੰ ਤੇ ਉਹ ਵੀ ਨਹੀਂ ਤੇ ਲੈਂਦਾ ਉਮੀਦ ਹੈ ਸਾਡੇ ਘਰ ਕਿਹੜੀ ਭੁੱਖ ਹੈ ਅੱਜ ਮੈਂ ਆਪਣੇ ਪੁੱਤਰ ਇਸ ਵਾਸਤੇ ਮੈਂ ਸਲਮਾ ਦਾ ਰਿਸ਼ਤਾ ਮੰਗਣ ਜਾਵਣਾ ਤੇ ਗੱਲ ਸੁਣ ਸਾਡੇ ਪੁੱਤਰ ਦੀ ਦਿਲ ਉਦਾਈ ਹੈ ਪਈ ਉਹ ਜਾਣੇ ਮੈਨੂੰ ਆਪਣਾ ਬੋਛਣ ਲਾ ਕੇ ਆਲੀਏ ਦੇ ਪੈਰਾਂ ਤੇ ਰੱਖਣਾ ਪੈ ਗਿਆ ਮੈਂ ਆਪਣੇ ਪੁੱਤਰ ਦਾ ਰਿਸ਼ਤਾ ਰਵਣਾ ਹੀ ਮੈਂ ਵਿਰਾਹ ਨੂੰ ਸੱਦੇ ਨਾ ਤੱਲੂ ਨੂੰ ਵੀ ਉਹ ਵੀ ਇਸ ਰਿਸ਼ਤੇ ਤੇ ਬਹੁਤ ਖੁਸ਼ ਸੀ ਕੀ ਆਖੀ ਦੇ ਹੋ ਆ ਜਾਂਦਾ ਉਹ ਆ ਗਿਆ ਪਾਣੀ ਲੈਣ ਗਿਓ ਆ ਕਹਿਦਾ ਅਜਣ ਤੇ ਆਇਆ ਕੋਈ ਚੌਧਰੀਆਂ ਦਾ ਹਾਂ ਅੱਛਾ ਸਹੀ ਆ ਜਾਂਦਾ ਉਹ ਵੀ ਆ ਗਿਆ ਪਾਲਾ ਆ ਗੱਲ ਸੁਣ ਖਲੋ ਪਾਣੀ ਛਾਣੀ ਤੇ ਪੀਣ ਦੇ ਬੈ ਜਾ ਬੰਦਾ ਦਿੱਤਾ ਕਰੇ ਨਾਲ ਸਾਰਾ ਨੌਕਰ ਆ ਸੀ ਉਹ ਕਿਹੜੇ ਪਾਸੇ ਗਏ ਸੀ
ਪਤਾ ਨਹੀਂ ਕਿਹੜੇ ਪਾਸੇ ਦਫਾ ਹੋਇਆ ਮੈਨੂੰ ਕਿਹੜਾ ਪਤਾ ਬੜੇ ਬੜੇ ਠਣੇ ਬੈਠੇ ਹੋ ਖੈਰ ਤਾਂ ਹੈ ਪਰ ਜਾਈ ਬੜਿਆ ਆ ਤੇਰੇ ਨਾਲ ਗੱਲ ਕਰੂੰਗਾ ਆਮੋ ਸਿਆਣੇ ਸੱਚ ਆਂਦੇ ਨੇ ਸ਼ਰਮ ਵਾਲਾ ਅੰਦਰ ਵੜਿਆ ਤੇ ਵੀ ਸ਼ਰਮ ਆ ਕੇ ਸਾਥ ਤੋਂ ਡਰਿਆ ਉਹ ਇਸ ਵਜ੍ਹਾ ਤੋਂ ਤੁਸੀਂ ਲਿਆਸ ਕਰਦੇ ਹੋ ਚੌਧਰੀਆਂ ਦਾ ਤੇ ਉਹ ਜ਼ਿਆਦਾ ਸਿਰ ਤੇ ਚੜਦੇ ਨੇ ਉਹ ਅੱਛਾ ਬੇੜਾ ਬੋੜ ਨੰਦਾ ਨੰਦੇ ਨਾਲ ਕਹਿੰਦੋ ਮੇਰਾ ਦਿਲ ਇੰਜ ਆਈ ਬਈ ਇਸ ਸਦਾ ਦਿਲ ਵੀ ਹੈ ਸਲਮਾ ਵਾਸਤੇ ਆਲੀਆ ਦੀ ਤੇ ਮਾਨ ਦੀ ਤੇ ਮੇਰਾ ਦਿਲ ਵੀ ਬਹੁ ਹੋਈ ਤੇ ਤੂੰ ਮੈਨੂੰ ਆਪਣਾ ਦੱਸੋ ਤੇਰਾ ਕਿਵੇਂ ਮੈਂ ਆਖਰ ਬਿਰਾ ਹੋਇਆ ਮੇਰਾ ਤੇ ਤੁਹਾਨੂੰ ਪਤਾ ਤੁਹਾਡੀ ਭੈਣ ਇਨਕਾਰ ਨਹੀਂ ਕਰੇਂਦੀ ਆਲੀਆ ਗੱਲ ਇਹ ਹੈ ਆਲੀਆ ਉਸ ਵਿਹੜੇ 'ਚ ਬੈਠੀ ਹੈ ਸਾਨੂੰ ਕਾਂ ਹੈ ਰਿਸ਼ਤੇ ਤੂੰ ਨਾ ਕਰ ਗੌਰ ਨਾਲ ਸੁਣ ਲਾ ਹਾਂ ਸਲਮਾ ਸਾਡੀ ਧੀ ਹੈ ਸਲਮਾ ਤੂੰ ਉੱਤੇ ਸਾਨੂੰ ਸ਼ਾਇਕ ਆਈ ਕਾਈ ਨਹੀਂ ਆ ਪਾਣੀ ਪੀ ਈਸਾ ਪੁੱਤਰ ਤੱਤਾ ਅੱਗ ਪਾਣੀ ਲੈ ਕੇ ਆ ਗਿਆ ਮੇਰਾ ਪੁੱਤਰ ਤੇਰੇ ਚ ਹੁਣ ਕੋਈ ਅਕਲ ਹੋਰ ਪਵਣਾ ਈਸਾ ਮੇਰਾ ਪੁੱਤਰ ਬਿਜਲੀ ਕੋਈ ਨਹੀਂ ਮੇਰਾ ਪੁੱਤਰ ਵੱਡਾ ਸਾਰਾ ਹੈ ਇਹ ਨਹੀਂ ਨਾ ਕਿਤਾ ਕਰੋ ਕਸੀ ਖਾਲ ਕੇ ਠੱਡਾ ਪਾਣੀ ਹੁਣ ਮੇਰੀ ਗੱਲ ਸੁਣ ਲਾ ਅਬ ਬਿਜਲੀ ਕੋਈ ਨਾ ਤੋ ਅੱਛਾ ਸਿਆਣਿਆਂ ਦੀ ਗੱਲ ਬਣੀ ਹੋਈ ਹੈ ਬੇਕਾਰ ਦੀਆਂ ਧੀਆਂ ਘਰ ਚ ਕੁੰਜੀ ਜਾਵੇਂ ਤਾਂ ਚੰਗੀਆਂ ਹੁੰਦੀਆਂ ਆਲੀਆ ਦਾ ਵੀ ਮੈਨੂੰ ਪਤਾ ਹੈ ਹਾਂ ਉਸ ਦੀ ਜ਼ਬਾਨ ਵੀ ਮੈਂ ਸੁਣਦਾ ਰਹਿੰਦਾ ਇਹ ਵੇਖ ਲਓ ਬਈ ਭੈਣ ਦੇ ਰਿਸ਼ਤੇ ਤੂੰ ਹੱਟ ਕੇ ਸੋਚ ਵੀ ਕੱਲ੍ਹ ਨੂੰ ਉਸਦੀ ਉਹ ਮਾਂ ਬਣ ਕੇ ਸਾਡੇ ਬੂਹੇ 'ਤੇ ਜੂ ਆਵੇ ਅਤੇ ਘਰ ਦੇ ਵਿੱਚ ਪਏ ਭਾਂਡੇ ਵੀ ਠਾਕ ਪਾਉਂਦੇ ਅਤੇ ਆਲੀਆ ਬਹੂ ਡਾਢੀ ਇਹ ਜਿਹੜੇ ਰਿਸ਼ਤੇ ਹੁੰਦੇ ਨਾ ਇਹਨਾਂ ਤੂੰ ਬਲਕੇ ਅਸੀਂ ਭੈਣਾਂ ਬਿਰਾ ਅਗਰ ਦੂਰ ਹੋ ਜਾਵੀਏ ਤਾਂ ਮੰਜੀਆਂ ਤੂੰ ਲੱਗੇ ਜਾਵੀਏ ਇਹਨਾਂ ਗੱਲਾਂ ਨੂੰ ਸੋਚ ਲਓ ਔਰ ਮੈਂ ਨਿੱਕਾ ਤੂੰ ਵੱਡਾ ਜਿਹੜਾ ਫੈਸਲਾ ਤੂੰ ਕਰਨਾ ਮੈਨੂੰ ਪ੍ਰਵਾਨ ਹੈ ਅੱਛਾ ਮੇਰੇ ਬਿਰਾ ਇਹ ਦੱਸੋ ਇਹ ਰਿਸ਼ਤੇ ਹੁੰਦੇ ਕਹਿੰਦੇ ਨੇ ਹੁੰਦੇ ਤਾਂ ਭੈਣਾਂ ਬਿਰਾਵਾਂ ਦੇ ਹੀ ਬਸ ਮੁੜ ਇਹੋ ਸਮਝ ਲਿਆ ਤੇ ਮੇਰੇ ਕੋਲ ਸਿਰ ਨਹੀਂ ਪਟੇਂਦੀ ਇੱਕ ਗੱਲ ਹੋਰ ਉਹ ਮਾਨ ਆਖਿਆ ਨਾ ਉਹਨਾਂ ਦਾ ਜਿਹਦਾ ਰਿਸ਼ਤਾ ਪਾ ਲਈਏ ਦਾ ਕਰਕੇ ਦਿੱਤਾ ਸੀ ਤੂੰ ਸਾਂਹਦੇ ਨਹੀਂ ਹੈ ਕਿ ਉਹਨਾਂ ਆਖਿਆ ਵੀ ਰਿਸ਼ਤਾ ਸਾ ਹੁੰਦਾ ਦੀ ਸਾਂਝ ਮੈਂ ਹੱਥ ਰੱਖਿਓ ਆ ਹੁੰਦਾ ਹੱਥ ਰੱਖਿਓ ਆ ਲੇਕਿਨ ਮਾਨ ਹੁਣ ਸਾਡੇ ਨਾਲ ਸਿੱਧੇ ਮੱਥੇ ਨਹੀਂ ਬੁਲੇਂਦਾ ਉਹ ਸਾਨੂੰ ਸ਼ਰੀਕ ਸਮਝਦਾ ਮੇਰੀ ਗੱਲ ਸੁਣੋ ਆਲੀਆ ਭਲਾ ਮਾਨ ਦੀ ਮੰਨਦੀ ਹੈ ਆ ਗੇਰੇ ਗੇਰੇ ਮੰਗਣੀ ਤੇ ਗਏ ਹੋਇਆ ਸੀ ਹਾਂ ਤੇ ਤੂੰ ਸਲਮਾ ਦੇ ਸਿਰ ਤੇ ਹੱਥ ਰੱਖਿਆ ਮੈਂ ਵੇਦਾ ਪਿਆ ਮਾਂ ਨਲੂ ਉਸ ਵਕਤ ਉਸ ਕਰਕੀਲੀਆਂ ਉਹਨੂੰ ਚੜੀਆਂ ਮੈਨੂੰ ਇੰਨੇ ਮਾਲੂਮ ਹੋਇਆ ਵੀ ਮਾਂ ਨਾ ਖਾਣ ਵਾਲਾ ਹੋ ਕੇ ਬਈ ਤੁਸੀਂ ਇਸ ਦੇ ਸਾਈਂ ਨਾ ਬਣੋ ਲੇਕਿਨ ਮੈਂ ਚੁੱਪ ਕਰ ਗਿਆ ਮੈਂ ਕਿਹਾ ਪਰਾਏ ਬੂਹੇ 'ਤੇ ਆਏ ਉੱਥੇ ਡਰਾਮਾ ਨਾ ਬਣ ਜਾਵੇ ਤੈਨੂੰ ਮੈਂ ਹੋਰ ਦੱਸਾਂ ਜੇ ਮੇਰੀ ਭੈਣ ਹੈ ਨਾ ਉਸ ਬੂਹੇ 'ਤੇ ਬੈਠੀ ਆ ਲਈ ਆ ਤੇ ਅੱਲਾ ਦੇ ਹੁਕਮ ਦੇ ਨਾਲ ਉੱਥੇ ਚਿੜੀ ਨਹੀਂ ਫੜਕ ਸਕਦੀ ਓਏ ਉਹਨੂੰ ਇਤਬਾਰ ਹੈ ਉਹਨੂੰ ਯਕੀਨ ਹੈ ਵੱਡਾ ਹੋਇਆ ਕਿ ਤੂੰ ਹੈ ਪਿਆ ਮੈਨੂੰ ਯਕੀਨ ਹੈ ਤੂੰ ਸਾਡੀ ਗੱਲ ਮੰਨ ਜਾ ਮੈਂ ਮੰਨਦਾ ਵਰਜਾਈ ਮੈਂ ਮੰਨਦਾ ਪਰ ਇੱਕ ਕੰਮ ਕਰੋ ਤੁਸੀਂ ਦੋਵੇਂ ਬੰਦੇ ਜਾਓ ਅਸੀਂ ਚਾਚਾ ਬਤਰੀਆ ਪਿੱਛੋਂ ਮਾਲ ਦੀ ਕਰਦੇ ਹਾਂ ਯਾਰ ਉਹ ਕੌੜੀ ਕਰੇ ਸੀ ਮੇਰੀ ਬਰਦਾਸ਼ਤ ਆਪਣੀ ਨਹੀਂ ਚਲੋ ਬਾਤ ਹੀ ਮੈਂ ਕਰ ਲੈਂਦੇ ਆਪਾਂ ਦੋ ਲੱਗੇ ਬਾਈ ਇਹ ਕਰੇ ਸੀ ਐ ਵਗ ਜਾਂਦੇ ਹਾਂ ਮੇਰੀ ਗੱਲ ਸੁਣੋ ਜੇ ਸਾਨੂੰ ਹੋ ਜਾਵੇ ਤੱਲੂ ਫਿਰਾ ਲੇਟ ਜੀ ਆ ਮੋੜ ਤੋਂ ਮਗਰੂ ਆ ਜਾਵਣਾ ਠੀਕ ਹੈ ਤੇ ਜੇ ਸਾਨੂੰ ਲੇਟ ਨਾ ਹੋਵੇ ਹਾਂ ਤਾਂ ਮੋੜ ਸੀ ਆਜ ਸਾਂ ਜਲਦੀ ਜਲਦੀ ਵੀ ਮਗਰ ਇਹ ਹੈ ਕਾਈ ਮਾਨ ਕੀਤੀ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ ਉਮੀਦ ਹੈ ਆਲੀਆ ਉਸ ਘਰ ਬੈਠੀ ਹੈ ਮਾਨ ਦੀ ਜ਼ਰੂਰਤ ਹੀ ਨਹੀਂ ਜਾਂ ਤਾਂ ਇਹ ਜ਼ਹਿਨ 'ਚ ਰੱਖ ਕੇ ਜਾ ਜੇ ਮਾਨ ਕੀਤੀ ਵੀ ਸਹੀ ਨਾ ਹਾਂ ਤਾਂ ਮੁੜ ਬਰਦਾਸ਼ਤ ਕਰੀ ਜੀ ਅਗਰ ਪੁੱਤਰ ਦੀਆਂ ਖੁਸ਼ੀਆਂ ਚਾਹੁੰਦਾ ਹੈ ਤਾਂ ਮੈਂ ਤਾਂ ਪੁੱਤਰ ਦੀ ਖੁਸ਼ੀ ਚਾਹੁੰਦਾ ਹਾਂ ਠੀਕ ਹੈ ਹੋਰ ਚਲੋ ਬਾਤੀ ਮੈਂ ਕਰ ਲੈਣਾ ਉੱਠੀ ਵਾ ਚੱਲੀਏ ਧੁੱਪ ਚੜਦੀ ਪਈ ਹੈ ਪੁੱਤਰੋ ਦਾਤਰੀ ਥਿਗੜੀ ਚਾਹ ਲਿਆ ਅੱਛਾ ਦੁਆ ਇਹ ਘਰ ਨੂੰ ਜਾਵੀਏ ਅਸੀਂ ਜਾਂਦੇ ਪਏ ਹਾਂ ਹਾਂ ਪਿੱਛੇ ਮੇਰਾ ਪੁੱਤਰ ਕ੍ਰਿਕਟ ਖੇਡਣ ਨਹੀਂ ਜਾਵਣਾ ਆ ਬਿਰਾ ਦੁਆ ਚਾਚੇ ਨਾਲ ਕੰਮ ਕਰਨਾ ਠੀਕ ਸੁਣਦਾ ਪਿਆ ਕ੍ਰਿਕਟ ਐਦਾ ਐਦੇ ਵਗ ਜਾਵੀਂ ਤੇ ਐਦੇ ਵਗ ਜਾਵੀਂ ਮੈਨੇ ਨੂੰ ਚੰਗੀ ਲੱਗਦੀ ਤੇ ਦੁਪਾਰੀ ਚਾਹ ਕੇ ਖਾ ਲਵਿਆ ਯਾਰ ਬੂੰ ਕਿਰਾਏ ਵਾਤ ਗਏ ਨੂੰ ਹੁਣ ਕੀ ਮੈਂ ਤਾਂ ਨਾ ਉਹ ਮੇਰੇ ਵਾਲਾ ਸਕੂਟਰ ਸਟਾਰਟ ਕਰ ਲਾ ਉਹਦੇ 'ਚ ਅੱਧਾ ਲੀਟਰ ਪੈਟਰੋਲ ਦਾ ਪਵਾ ਉੱਥੇ ਵਗ ਜਾਓ ਕਿਰਾਇਆਂ ਦੀ ਤਾਂ ਮੱਤ ਵੱਜੀ ਪਈ ਨੇ ਨਾਲੇ ਗੱਡੀ ਵੀ ਕੋਈ ਨਹੀਂ ਆਉਂਦੀ ਪਈ ਠਾਓ ਆਇਆ ਸਾਉ ਸੇ ਤੇ ਲੱਗੇ ਵੀ ਸਾਡਾ ਮੈਂ ਡਰ ਲੱਗਦਾ ਮੋਟਰਸਾਈਕਲ ਤੇ ਚਲੋ ਠੀਕ ਹੈ ਇਹ ਨਹੀਂ ਚੜਦੀ ਪਤਾ ਤਾਂ ਹੀ ਨੇ ਚਲੋ ਹਾਂਜੀ ਸਕੂਟਰ 'ਚ ਮੈਂ ਡਰਾਉਣ ਲੱਗਦਾ ਹੁਣ ਮੈਂ ਇਸ ਨੂੰ ਲੈ ਨਹੀਂ ਸਕੂਟਰ 'ਤੇ ਜਾਂਦਾ ਉਹ ਖੈਰ ਹੈ ਮੇਰਾ ਵੀਰਾ ਅਸੀਂ ਬੱਸ 'ਤੇ ਜਸਾਂ ਅਤੇ ਬੱਸ 'ਤੇ ਹੀ ਆ ਜਸਾਂ ਸਾਡਾ ਕੋਈ ਨਹੀਂ ਰੋਲਾ ਨਾਲੇ ਮੌਸਮ ਦਾ ਕੋਈ ਪਤਾ ਨਹੀਂ ਮੌਸਮ ਹੀ ਖਰਾਬ ਹੋਇਆ ਹਲੋ ਤਾਂ ਰਾਹ 'ਚ ਬਾਰਿਸ਼ ਹੀ ਆਵੇ ਨਹੀਂ ਮੋਟਰਸਾਈਕਲ ਉਵੇਂ ਤਿਲਕ ਦੇਣ ਇੱਕ ਕੰਮ ਕਰੀ ਹਾਂ ਮਾਨ ਕੱਡਾ ਡੁਕਰ ਵੀ ਲਈ ਨਾ ਤਾਂ ਇਹ ਵੀ ਤੈਨੂੰ ਨਹੀਂ ਸੋਚੀ ਵੀ ਸਾਡੀ ਫੈਂਡ ਉਹਦੇ ਖਾ ਰਹੇ ਨਹੀਂ ਨਹੀਂ ਮੈਂ ਇੱਡਾ ਬੇਵਕੂਫ ਨਹੀਂ ਤੈਨੂੰ ਪਤਾ ਮੈਂ ਗੱਲ ਕਰੇ ਨਾ ਸੋਚ ਸਮੇਂ ਠੀਕ ਹੈ ਜਾਓ ਮੋੜੋ ਬਾਰਿਸ਼ ਲਾਂਦੀ ਪਈ ਹੈ ਬਾਰਿਸ਼ ਤੋਂ ਪਹਿਲੇ ਪਹਿਲੇ ਮੁੜ ਤੋੜ ਆਪੜ ਜਾਓ ਤੇ ਤੁਸੀਂ ਨਾ ਮੇਰੇ ਵੀਰਾ ਉਹ ਮੇਰਾ ਪੁੱਤਰੋ ਚਾਚੇ ਦੇ ਨਾਲ ਰਹਿਣਾ ਹੈ ਠੀਕ ਹੈ ਹਾਂ ਮੜੋ ਉਹਨੋ ਮੈਨੂੰ ਬਚ ਇਹ ਮੈਂ ਆਵਾਂ ਤੇ ਇਹ ਅੱਗੂ ਆਖੇ ਬਈ ਉਹ ਈਸਾ ਕਿਦੇ ਗਿਓ ਆ ਚਲੋ ਠੀਕ ਬਾਤ ਠੀਕ ਹੈ ਹਾਂ ਅਸੀਂ ਮੁੜ ਜਾਂਦੇ ਹਾਂ ਤੇ ਉਹ ਡਰਮ ਦਾ ਤਾਲਾ ਮਾਰੇ ਹੋਇਆ ਨੇ
ਘਿਓ ਦੀ ਥਰੀ ਘੜਨੀ ਆ ਵੀ ਚਲੋ ਦੁਪਹਿਰੀ ਅਸੀਂ ਚਾਚਾ ਬਤਰੀਆ ਰੋਟੀ ਖਾ ਲਈ ਤੇ ਚਾਬੀਆਂ ਪਈਆਂ ਨਹੀਂ ਹਾਂ ਉਹ ਚਾਲ ਪਿਆ ਅੱਛਾ ਤੇ ਲਾਲ ਤੈਨੇ ਤੇਲ ਹੈ ਹਰ ਸ਼ਾਹ ਹੈ ਪਈ ਤੂੰ ਨਵੀਂ ਅਟੀ ਵੇ ਤੇ ਚਲੋ ਸ਼ਾਮੀ ਅਸੀਂ ਡੀਵਾ ਸ਼ੀਵਾ ਬਾਲ ਕੇ ਸਾਂ ਜਸਾਂ ਤੇ ਰੋਟੀ ਛੋਟੀ ਪਕਾਈ ਜਾਣੀ ਆ ਪੈਂਦੀ ਪੱਕੀ ਪਈ ਚਲੋ ਠੀਕ ਅਚਾਰ ਹੀ ਪੀਏ ਨੇ ਸਾਲਾ ਨਹੀਂ ਪੀਏ ਨੇ ਟੋਰ ਚਲੋ ਅੱਲਾ ਖੈਰ ਕਰੇ ਠੀਕ ਹੈ ਮੇਰੇ ਵੀਰ ਠੀਕ ਆ ਲੈ ਵੇਸਿਆ ਹੁਣ ਗੱਲ ਸੁਣ ਲਾ ਅੱਲਾ ਤੇਰੇ ਦਿਲ ਦੀਆਂ ਪੂਰੀਆਂ ਕਰਦਾ ਪਿਆ ਪਰ ਮੇਰਾ ਪੁੱਤ ਇੱਕ ਗੱਲ ਯਾਦ ਰੱਖੀ ਜਦੋਂ ਇਹ ਆ ਜਾਂਦੀਆਂ ਨਾ ਸਮਾਣੀਆਂ ਉਦੋਂ ਮਾਂ ਪਿਓ ਭੈਣਾਂ ਭਰਾ ਚਾਚੇ ਬਾਬੇ ਭੁੱਲ ਜਾਂਦੇ ਮੁੜ ਇਹ ਨਾ ਹੋਵੇ ਬਲਕਿ ਤੂੰ ਸਾਨੂੰ ਉਸ ਆਖਿਆ ਪੱਲੇ ਹੀ ਨਾ ਬੰਨੇ ਨਹੀਂ ਚਾਚੂ ਮੈਂ ਕਿਸੇ ਨੂੰ ਨਹੀਂ ਬੋਲਦਾ ਹੈ ਮੈਂ ਕਿਸੇ ਨੂੰ ਨਹੀਂ ਬੋਲਦਾ ਹਾਂ ਇਸ ਚੀਜ਼ ਦਾ ਧਿਆਨ ਰੱਖੀ ਠੀਕ ਹੈ ਆਪਣੀਆਂ ਜ਼ਿੰਮੇਦਾਰੀਆਂ ਚਾਹ ਮੇਰਾ ਪੁੱਤ ਉਹਨਾਂ ਬਾਜਿਆ ਘਰ ਚਲੀਏ ਬਿਸਮਿਲਲਾ ਕਰਾਂ ਆ ਗਏ ਹੋ ਜਨਾਬ ਮੈਂ ਤੇ ਇੱਥੇ ਦੁੱਪ ਤੇ ਤੁਸੀਂ ਸੁਕਾ ਛੱਡਿਆ ਉਹ ਖਲਾਰ ਖਲਾਰ ਕੇ ਹਾਂ ਹੁਣ ਤੂੰ ਸੁਕਣਾ ਹੀ ਹੈ ਦੁੱਪ ਤੇ ਪਿਆਰ ਜੋ ਨਹੀਂ ਰਹੀ ਆ ਓਏ ਹੋਏ ਮੇਰੀ ਜਾਨ ਦਾ ਅੱਜ ਮੂੰਹ ਕਿਉਂ ਉਤਰੇ ਹੋਇਆ ਅਲੀ ਖਾਨ ਮੇਰਾ ਮੂੰਹ ਨਾ ਉਤਰੇ ਤਾਂ ਹੋਰ ਕੀ ਹੋਵੇ ਕੀ ਹੋਇਆ ਦੱਸ ਤਾਂ ਸਹੀ ਕੋਈ ਮੈਂ ਤਾਂ ਵੱਖਰੇ ਜਾਬੇ 'ਚ ਪਈ ਖਲੋਤੀ ਹਾਂ ਹੁਣ ਕੀ ਹੋਇਆ ਤੈਨੂੰ ਪਤਾ ਕੀ ਹੋਇਆ ਜਿਹੜੀ ਮੇਰੀ ਮਾਂ ਹੈ ਨਾ ਉਹਦੇ ਪੇਕੇ ਵੱਖਰੇ ਰਿਸ਼ਤੇ ਵਾਸਤੇ ਰੋਲਾ ਪਾਈ ਖਲੋਤਨ ਮੇਰੇ ਰਿਸ਼ਤੇ ਵਾਸਤੇ ਹਾਂ ਮੇਰੇ ਪਿਓ ਦੇ ਪੇਕੇ ਵੱਖਰੇ ਰਿਸ਼ਤੇ ਵਾਸਤੇ ਰੋਲਾ ਪਾਈ ਖਲੋਤਨ ਵੇ ਤਾਂ ਮੈਂ ਪਸੀਂਦੀ ਪਈ ਆ ਨਾ ਗੋਣ ਰੀਤ ਐਡੀ ਕਿਹੜੀ ਅੱਗ ਲੱਗ ਗਈ ਇਹਨਾਂ ਨੂੰ ਹਾਂ ਤੁਸੀਂ ਆ ਤੇ ਤੁਸੀਂ ਸ਼ਹਿਰ ਵਾਗ ਵੰਜਾ ਆਪਣੀ ਨੌਕਰੀ ਤੇ ਮੇਰੀ ਤਾਂ ਤੁਹਾਨੂੰ ਯਾਦ ਕੋ ਨਹੀਂ ਤੈਨੂੰ ਮੈਂ ਕਿਤਨੀ ਦਵਾ ਗਣਾ ਕਿਵੇਂ ਹੋ ਸਕਦਾ ਵੀ ਮੈਨੂੰ ਤੇਰੀ ਯਾਦ ਨਾ ਆਵੇ ਤੇਰੀ ਯਾਦ ਆਂਦੀ ਤਾਂ ਤਾਂ ਵਾਸਤੇ ਆ ਵੇਖ ਉੱਥੋਂ ਜੀ ਬਜਾ ਕੇ ਤੇ ਤੇਰੇ ਕੋਲ ਆਇਆ ਅੱਜ ਤੱਕ ਹੱਸਣ ਵਾਸਤੇ ਮੇਰਾ ਦਿਲ ਨਹੀਂ ਕਰੇਂਦਾ ਪਈ ਇਤਨੀ ਮੈਂ ਪਰੇਸ਼ਾਨ ਆ ਮੇਰੇ ਹੁੰਦੇ ਨਾ ਤੁਸੀਂ ਪਰੇਸ਼ਾਨ ਹੋ ਹੈ ਹਾਂ ਤੇਰੇ ਹੁੰਦੇ ਪਰੇਸ਼ਾਨ ਨਾ ਤਾਂ ਹੋਰ ਕੀ ਕਰਾਂ ਤੂੰ ਮੇਰੇ ਨਾਲ ਸ਼ਾਦੀ ਕਰੇ ਨਾ ਵੀ ਮਾਂ ਪਿਓ ਨੂੰ ਤੈਨੂੰ ਮੈਂ ਕਿਹਾ ਗੱਲ ਮੈਂ ਹੁਣ ਤਾਂ ਜਿਹੜਾ ਨਾ ਨੌਕਰੀ ਦੇ ਇੰਤਜ਼ਾਰ ਦੇ ਵਿੱਚ ਗੱਲ ਨਹੀਂ ਕੀਤੀ ਘਰ ਤੈਨੂੰ ਮੈਂ ਦੱਸਿਆ ਇਹਨਾਂ ਨੌਕਰੀ ਲੱਗ ਗਈ ਤਾਂ ਉਸ ਤੋਂ ਬਾਅਦ ਹੁਣ ਮੇਰੀ ਨੌਕਰੀ ਲੱਗ ਗਈ ਤਾਂ ਹੁਣ ਮੈਂ ਇਨਸ਼ਾਅੱਲਾ ਆਪਣੇ ਘਰ ਗੱਲ ਕਰੇ ਸਾਂ ਅਤੇ ਆਪਣੀ ਜਾਨ ਨੂੰ ਆਪਣੇ ਨਾਲ ਲੈ ਜਾ ਸਾਂ ਹਾਂ ਨੌਕਰੀ ਲੱਗ ਗਈ ਜਿੱਦਾਂ ਤੀਕਰ 25 ਸਾਲ ਦੀ ਨਾ ਉਸ ਤੋਂ ਤਾਂ ਸ਼ਾਦੀ ਕਰਨੀ ਕੋਈ ਨਹੀਂ ਨਾ ਵੈਸੇ ਹੁਣ ਮੈਨੂੰ ਦੱਸ ਹੁਣ ਕਿਤਨੀ ਉਮਰ ਹੋ ਗਈ ਤੇਰੀ 17 ਸਾਲ ਇਹ ਸ਼ੁਕਰ ਹੈ ਹਾਸਾ ਤਾਂ ਆਇਆ ਨਾ ਮੂੰਹ ਹਲਾ ਮੇਰੇ ਹੁੰਦੇ ਤੁਸੀਂ ਪਰੇਸ਼ਾਨ ਨਾ ਹੋ ਮੈਂ ਘਰ ਜਾ ਕੇ ਗੱਲ ਕਰੇ ਸਾਂ ਘਰ ਜਾ ਕੇ ਜਲਦੀ ਕਰਨੀ ਕਿਸੇ ਕਿਸੇ ਨਾ ਕਿਸੇ ਤਰੀਕੇ ਤੋਂ ਟਾਲ ਮਟਾਲ ਨਹੀਂ ਹੋ ਸਕਦੀ ਨਹੀਂ ਟਾਲ ਮਟਾਲ ਸਕਦੀ ਮੇਰਾ ਮਾਂ ਪਿਓ ਅੱਛਾ ਤੂੰ ਆਪਣੇ ਪਿਓ ਨਾਲ ਗੱਲ ਨਹੀਂ ਕਰ ਸਕਦੀ ਉਹ ਕਿਵੇਂ ਕਰਾਂ ਆਪਾਂ ਤੇ ਚਲੜਦੇ ਖਲੋਤੇ ਨੇ ਦੋਵੇਂ ਸਵਾਣੀ ਮਰਦ ਮੈਂ ਤਾਂ ਉਹਨਾਂ ਦਾ ਦਰਈਆ ਘਰ ਹੈ ਕਉਦੇ ਵੇ ਨਹੀਂ ਉਹਦੇ ਚੰਗਾ ਇੱਕ ਮੈਂ ਤਾਂ ਇਹਨਾਂ ਇਸ ਨਾਲ ਚੰਗਾ ਇਹ ਹੱਲ ਲੈ ਪੈਸੀ ਦੋਵੇਂ ਤਿਲਕ ਜਾਵੀ ਹੋਣ ਜੀ ਨਹੀਂ ਲੇਕਿਨ ਇੱਕ ਗੱਲ ਮੈਂ ਵੀ ਆਨਾ ਯਾਰ ਇੱਥੇ ਦੇ ਬਦਨਾਮੀ ਬਹੁ ਆਉਣੀ ਹੈ ਸਾਡੇ ਮਾਂ ਪਿਓ ਨੂੰ ਕਿਸੇ ਜੀਵਣੀ ਨਹੀਂ ਦੇਵਣਾ ਗੱਲ ਸੁਣ ਇੱਕ ਦਫਾ ਗੱਲ ਕਸਾਂ ਜੇ ਨਾ ਮੰਨੇ ਤਾਂ ਤਿਲਕਾਂ ਨਹੀਂ ਲੋ ਮੈਂ ਹੀ ਨਹੀਂ ਰੁਕਣਾ ਮੈਂ ਵੀ ਤਿਲਕ ਜਾਸਾ ਤੇਰੇ ਨਾਲ ਨਹੀਂ ਇਸ ਗੱਲ ਦੇ ਨੂੰ ਮੈਂ ਤੈਨੂੰ ਕਦੀ ਇਜਾਜ਼ਤ ਨਹੀਂ ਦੇਵਣੀ ਬਈ ਅਸੀਂ ਨਸ ਕੇ ਕਰੀਏ ਹੋਰ ਪਹਿਲੇ ਗੱਲ ਕਿਉਂ ਮੇਰੇ ਪਤਾ ਉਹ ਮੈਂ ਵੈਸੇ ਤੈਨੂੰ ਗੱਲ ਕਰਦਾ ਪਿਆ ਤੇਰੀ ਵਾਸਤੇ ਮੈਂ ਆਪਣੀ ਜਾਨ ਵੀ ਦੇ ਸਕਦਾ ਲੇਕਿਨ ਇਹ ਗੱਲ ਜਿਹੜੀ ਹੈ ਨਾ ਇਹ ਮਾਂ ਪਿਓ ਦੀ ਇੱਜ਼ਤ ਤੇ ਗੱਲ ਤੇ ਇਹ ਮੈਂ ਕਦੀ ਨਹੀਂ ਕਰ ਸਕਦਾ ਨਾ ਤੈਨੂੰ ਮੈਂ ਇਜਾਜ਼ਤ ਦੇਵਣੀ ਹੈ ਠੀਕ ਹੈ ਮੈਂ ਕਦੀ ਵੀ ਨਹੀਂ ਚਾਹੁੰਦੀ ਕਿ ਤੂੰ ਮੈਨੂੰ ਜਾਨ ਦੇ ਕਿਉਂਕਿ ਮੇਰੀ ਜਾਨ ਤਾਂ ਤੂੰ ਹੈ ਨਾ ਬਸ ਇਹ ਗੱਲ ਧਿਆਨ ਵਿੱਚ ਰੱਖ ਤੇ ਮੇਰੀ ਸਾਡੀ ਜਿਹੜੇ ਨਾ ਮਾਂ ਪਿਓ ਤੈਨੂੰ ਪਤਾ ਸਾਨੂੰ ਨਾ ਕਿਵੇਂ ਔਖਿਓ ਕੇ ਪਾਲਿਆ ਤੂੰ ਵੀ ਮਾਂ ਪਿਓ ਦੀ ਹਿੱਕਾ ਦੀ ਹੈ ਨਾ ਤੇ ਇੱਕ ਤੂੰ ਕਿਵੇਂ ਬਰਦਾਸ਼ਤ ਕਰੇ ਸੀ ਵੀ ਤੇਰੇ ਪਿਓ ਨੂੰ ਕੋਈ ਆ ਕੇ ਗੱਲ ਕਰੇ ਮਾਂ ਪਿਓ ਦੀ ਹਿੱਕਾ ਦੀ ਤਾਂ ਲੇਕਿਨ ਸੁਬਾ ਸ਼ਾਮ ਉਹਨਾਂ ਦੀ ਲੜਾਈਆਂ ਸੁਣ ਕੇ ਦਿਲ ਕਰਦਾ ਆਪਣੇ ਆਪ ਨੂੰ ਉਹ ਤੈਨੂੰ ਬਹੁਤ ਪਿਆਰ ਕਰਦੇ ਨੇ ਤੈਨੂੰ ਬਹੁਤ ਪਿਆਰ ਕਰਦੇ ਨੇ ਤੇਰੀ ਮਾਂ ਚਾਹੁੰਦੀ ਹੈ ਭਈ ਮੇਰੇ ਖਾਨਦਾਨ 'ਚ ਹੋਵੇ ਤੇਰਾ ਪਿਓ ਚਾਹੁੰਦਾ ਮੈਨੂੰ ਸਮਝ ਆ ਗਈ ਤੇਰੀ ਸਾਰੀ ਗੱਲ ਦੀ ਲੇਕਿਨ ਮੈਂ ਨਾ ਉਸ ਖਾਨਦਾਨ 'ਚ ਕਰਨਾ ਚਾਹਨੀ ਆ ਨਾ ਉਸ 'ਚ ਕਰਨਾ ਚਾਹਨੀ ਮੈਂ ਤਾਂ ਤੇਰੇ ਨਾਲ ਪਿਆਰ ਕਰੇਨੀ ਆ ਤੇ ਮੈਂ ਤੈਨੂੰ ਕਿਸੇ ਹੋਰ ਦਾ ਹੋਣ ਦੇਣਾ ਐਸਾ ਹੀ ਪਰੇਸ਼ਾਨ ਕਿਉਂ ਹੋ ਗਈ ਜੇ ਤੂੰ ਮਾਂ ਪਿਓ ਨਾਲ ਨਾ ਗੱਲ ਕੀਤੀ ਨਾ ਤਾਂ ਮੈਂ ਹੋ ਹੀ ਜਾ ਇਹ ਹੋ ਹੀ ਨਹੀਂ ਸਕਦਾ ਮੇਰਾ ਮਾਂ ਪਿਓ ਮੇਰੀ ਗੱਲ ਮੈਂ ਅਗਰ ਨੌਕਰੀ ਤੋਂ ਪਹਿਲੇ ਵੀ ਆਖਾਂ ਮੇਰੇ ਮਾਂ ਪਿਓ ਮੰਨ ਜਾਣਾ ਲੇਕਿਨ ਮੈਂ ਨਾ ਬਈ ਅਗਰ ਮੈਂ ਨੌਕਰੀ ਕਰੇਂਦਾ ਉਸ ਨਾਲ ਕੱਲ ਨੂੰ ਤੈਨੂੰ ਕੋਈ ਬੰਦਾ ਗੱਲ ਨਾ ਕਰੇ ਸੀ ਅਸੀਂ ਆਪਣਾ ਖਸਾਂ ਤੇ ਆਪਣਾ ਪਕਸਾਂ ਕਿਵੇਂ ਗੱਲ ਅੱਛਾ ਹੁਣ ਮੂੰਹ ਉੱਤੇ ਮੁਸਕਰਾਹਟ ਲੈ ਕੇ ਆ ਤੇ ਪਰੇਸ਼ਾਨ ਨਾ ਹੋ ਮੇਰਾ ਸਣਾ ਦਿਲ ਹੀ ਨਹੀਂ ਕਰੇਂਦਾ ਕਿਉਂ ਅੱਜ ਮੈਂ ਪਰੇਸ਼ਾਨ ਹਾਂ ਦੇ ਤੂੰ ਮੈਨੇ ਦੱਸ ਕੋਈ ਰੋਟੀ ਛੋਟੀ ਖਾਧੀ ਕਿ ਕੋਈ ਨਾ ਮੂੰਹ ਤਾਂ ਲੱਗਦਾ ਪਈ ਆ ਨਜ਼ਰ ਆਉਂਦਾ ਪਿਆ ਸਾ ਨਿੱਕੇ ਫਿੱਡੇ ਜਾਂ ਨੱਕ ਦੇ ਉੱਤੇ ਸਾਰੀ ਤੇਰੀ ਕਾਵੜ ਨਜ਼ਰ ਆਉਂਦੀ ਤੂੰ ਹੁਣ ਮੈਨੂੰ ਹਸਾ ਨਾ ਆਪਣਾ ਮੂੰਹ ਵੇਖੇ ਹਾਂ ਤੇ ਮੈਂ ਕੋ ਕੋੜਾ ਹਲਾ ਮੈਂ ਕੋੜਾ ਨਹੀਂ ਤੂੰ ਸੋਹਣਾ ਤਾਂ ਮੈਂ ਤੇਰੇ ਨਾਲ ਵਧੀਆ ਬਸ ਮੈਂ ਤਾਂ ਇੱਥੇ ਬਗੈਰ ਇੱਕ ਮਿੰਟ ਵੀ ਨਹੀਂ ਰਹਿ ਸਕਦਾ ਤੇ ਨਾ ਤਾਂ ਇੱਥੇ ਬਗੈਰ ਆਉਣਾ ਚਾਹੁੰਦਾ ਠੀਕ ਹੈ ਨਾ ਸਾਰਾ ਕੁਝ ਜਿਹੜੀ ਕੋਈ ਮਿਹਨਤ ਮੁਸ਼ਕਤ ਮੈਂ ਕਰਦਾ ਪਿਆ ਨਾ ਸਾਰੀ ਤੇਰੀ ਵਜ੍ਹਾ ਤੋਂ ਕਰਦਾ ਪਿਆ ਬਸ ਅਲੀ ਜਲਦੀ ਆਪਣੇ ਮਾਂ ਪਿਓ ਨਾਲ ਗੱਲ ਕਰ ਤੇ ਮੇਰੇ ਨਾਲ ਨਿਕਾਹ ਕਰ ਤੂੰ ਇਸ ਤਰ੍ਹਾਂ ਕਰ ਕਿਸੇ ਜਿਵੇਂ ਤੈਨੂੰ ਮੌਕਾ ਮਿਲਦਾ ਹੈ ਨਾ ਆਪਣੇ ਮਾਂ ਜਾਂ ਆਪਣੇ ਪਿਓ ਦੋਵਾਂ ਨੂੰ ਦੱਸ ਛੱਡ ਕਿਉਂਕਿ ਅਗਰ ਉਹਨਾਂ ਨੂੰ ਪਤਾ ਹੋ ਸੀ ਨਾ ਤਾਂ ਮੁੜ ਇਹ ਚੰਗਾ ਹੋ ਸੀ ਕਿਉਂਕਿ ਅੱਛੀ ਗੱਲ ਨਹੀਂ ਹੁੰਦੀ ਤੂੰ ਅਗਰ ਲੋਕ ਛੋਕ ਕੇ ਮੁਲਾਕਾਤਾਂ ਸਾਡੀਆਂ ਚੰਗੀਆਂ ਨਹੀਂ ਠੀਕ ਹੈ ਮੈਂ ਦੱਸ ਛੱਡ ਸਾਂ ਹਾਂ ਚੱਲ ਹੁਣ ਜਾ ਹਾਂ
ਨਿੱਕੋ ਜਈਆ ਹੱਸਦੀ ਹੈ ਚੰਗੀ ਲੱਗਦੀ ਮੁੜ ਮੁੜ ਕੋਈ ਨਾ ਕੋਈ ਗੱਲ ਦਾ ਟੜਾ ਸਵਾਰ ਨਹੀਂ ਚੱਲ ਠੀਕ ਹੈ ਬਾਏ ਚੱਲ ਠੀਕ ਧਿਆਨ ਰੱਖੀ ਆਪਣਾ ਮੁੜ ਕੇ ਸ਼ਦ ਗੱਡੀ ਨਾ ਠੋਕੀ ਮੇਰੇ ਖਿਆਲ ਆ ਜ ਤੂੰ ਅੱਗੋਂ ਹਟ ਜਾਂ ਤੇਰੇ ਨਾ ਠੋਕ ਦੇ ਜਾ ਨਹੀਂ ਮੇਰੇ ਨਹੀਂ ਠੋਕਦੀ ਕਮਲੀ ਜੀ ਚੋਣ ਰੌਣਕ ਲਾਈ ਵਧੀ ਹੁੰਦੀ ਵੈਸੇ ਇਹਦੇ ਨਾਲ ਮੇਰੀ ਜ਼ਿੰਦਗੀ ਚੋਣ ਸੁੱਖੀ ਹੋ ਜਾ ਆਈ ਤਾਂ ਥੱਕ ਪਿਆ ਮੈਂ ਇਕੱਲਾ ਬੰਦਾ ਹਾਂ ਮੂੰ ਚਾਲ ਹਾਂ ਆਈ ਕੋਈ ਨਾ ਅੱਛਾ ਸੁਣਾਓ ਤੂੰ ਕੁਛ ਖਬਰੀ ਬਣੀ ਕਾਈ ਮੇਰਾ ਪੁੱਤਰ ਨੇ ਟਾਈਮ ਲਿਆ ਹੈ ਤਰਾ ਦਿਆਂ ਦਾ ਅੱਬਾ ਐਡੇ ਐਡੇ ਹਾਸੇ ਟਾਈਮ ਲੈਣ ਲੱਗਿਆ ਹੁਣ ਤਾਂ 18-18 ਸਾਲਾਂ ਦੇ ਹੋਏ ਬੈਠੇ ਹਾਂ ਪੁੱਤਰ ਨਾ ਤਰਾ ਦਿਆਂ ਦਾ ਟਾਈਮ ਲਿਆ ਅੱਲਾ ਖੈਰ ਕਰੇ ਸੀ ਹੋ ਜਾ ਸੀ ਤੇਰੇ ਨਾਲ ਬਸ ਸਾਡਾ ਕੋਈ ਚੁੱਕਾ ਵੱਜੋ ਆ ਕੋਈ ਨਤਰੋ ਦਿਆਂ ਦਾ ਟਾਈਮ ਲਿਆ ਰਿਸ਼ਤੇ ਦੀ ਗੱਲ ਏ ਐਡੇ ਐਡੇ ਹਾਸੇ ਉਹ ਨਾ ਆਖਿਆ ਵੀ ਸਲਮਾ ਤੁਹਾਡੀ ਸਲਮਾ ਤੁਹਾਡੀ ਸਲਮਾ ਤੇਰੀ ਏ ਸਮਝ ਆਈ ਉਹ ਤੈਨੂੰ ਮੈਂ ਲੈ ਕੇ ਦੇ ਛੋੜੀ ਪਾ ਮੇਰੇ ਬੱਗੇ ਆ ਜਾਣੇ ਨਾ ਸੁਣਦੇ ਸੁਣਦਾ ਵੀ ਸਲਮਾ ਤੇਰੀ ਮੈਂ ਪਤਾ ਕਿਤਨੇ ਖਾਬ ਸਜਾਵਨ ਸਲਮਾ ਤੇ ਆਪਣੇ ਜ਼ਹਿਨ ਰੱਖਿਆ ਅਗਰ ਉਹਨਾਂ ਨਾ ਨਾ ਮੈਂ ਦਿੱਤੀ ਤੇ ਉਹਨੂੰ ਬੱਬਾ ਮੈਂ ਕੋਈ ਹੋਰ ਕਦਮ ਚਾਲ ਮੈਂ ਕੀ ਕਦਮ ਤੋਂ ਚਾਲ ਮੈਂ ਮੈਂ ਉਹਨੂੰ ਪਿਆਰ ਕਰੇ ਨਾ ਯਾਰ ਤੂੰ ਤੇ ਨਾ ਦਾ ਪਿਆਰ ਲੈ ਦੇ ਨਾ ਲੈ ਦੇ ਨਾ ਲੈ ਦੇ ਨਾ ਤੂੰ ਆਪਣਾ ਕੰਮ ਕਰ ਕੰਮ ਕਰ ਆਖਿਆ ਮੈਂ ਨਾਲ ਲਈ ਜਾ ਮੈਂ ਉਹਦੀ ਮਿਹਨਤ ਕਰ ਲਵਾਂ ਮੂੰ ਮੇਰਾ ਪੋਤੇ ਯਾ ਸਲਮਾ ਦੇਵਣੀ ਆ ਨੇ ਤੇ ਯਾ ਸਾਰੀ ਜ਼ਿੰਦਗੀ ਮੰਜੀਆ ਤੂੰ ਹੀ ਜਾਵਣ ਹੋਇਆ ਗੱਲ ਪਕੜਦੇ ਜਿਵੇਂ ਕਮੇਟੀ ਮੈਂ ਪਾਈ ਹੋਈ ਉਹ ਨਿਕਲ ਜਾ ਸੀ ਸਾਡੀ ਮੇਰਾ ਬਹੁਤ ਚੋਪੜਾ ਸਾਰਾ ਹੋ ਗਿਆ ਮੈਂ ਫੈਸਲਾ ਕਰ ਲਿਆ ਹਾਂ ਨਾ ਨਾ ਹੋਇਆ ਤੇ ਮੈਂ ਆਪ ਸਾਰ ਲਈ ਸਾਂ ਮੇਰੇ ਹੈ ਕੋਜ ਨਹੀਂ ਹੁੰਦਾ ਕੋਜ ਨਹੀਂ ਹੁੰਦਾ ਸਲਮਾ ਮੇਰੀ ਹੈ ਹੋਰ ਕਿਸੇ ਦੀ ਨਹੀਂ ਮੈਂ ਕਹ ਕੋਜ ਨਹੀਂ ਹੁੰਦਾ ਮੈਂ ਜੋ ਤੁਹਾਨੂੰ ਆਦਾ ਪਿਆ ਕੋਈ ਨਹੀਂ ਸਲਮਾ ਹਾਂ ਸਲਮਾ ਹਾਂ ਜੀ ਉਹ ਮੇਰੀ ਦੀ ਚਾਹ ਦੇ ਮੈਨੂੰ ਹਰ ਸ਼ਹਿਰ ਮੈਂ ਜਲਦੀ ਜਲਦੀ ਬਣਾ ਲਵਾਂ ਉਹ ਹੋ ਕੀ ਕੇਲੇ ਭੱਜ ਕੇ ਖੋਈ ਜਾਣ ਅੱਜ ਖੈਰ ਹੈ ਅੰਮੀ ਆ ਸਾਰਾ ਕੁਝ ਨਹੀਂ ਹੈ ਨਹੀਂ ਮੈਨੂੰ ਤੂੰ ਥੋੜੀ ਜਿਹੀ ਲਿਆ ਦੇਵੇ ਨਾ ਚੀਨੀ ਜੀਵਨ ਭਿਰਾ ਔਰ ਉਹਨੂੰ ਬਹੁਆ ਹੈ ਜਿਹੜਾ ਨਾ ਫਰੂਟ ਚਾਟ ਪਸੰਦ ਠੀਕ ਹੈ ਮੈਂ ਲਿਆ ਦੇ ਕੌਣ ਹੋ ਉਹ ਤੁਹਾਨੂੰ ਮੈਂ ਦੱਸਣਾ ਹਾਈ ਕੀ ਦੱਸਣਾ ਮੈਨੂੰ ਭਈ ਅੰਦਾ ਪਿਆ ਜੀਵਨ ਭਿਰਾ ਚੌਥੇ ਦੇ ਉੱਠ ਰਿਹਾ ਹੁੰਦਾ ਹੈ ਜੀਵਨ ਬਿਰਾ ਕਿਉਂ ਜੀਆਂ ਗੱਲਾਂ ਕਰੇਂਦਾ ਹਾਂ ਅੱਛਾ ਨਹੀਂ ਇਹ ਮੇਰੇ ਜਿਹੜਿਆਂ ਨੇ ਉੱਤੋਂ ਡੱਠੇ ਆ ਮੈਂ ਉਹਨਾਂ ਦੇ ਕਣ ਫਰੂਟ ਹੋ ਬੜੇ ਛੋੜ ਵੇ ਹਰ ਵੇਲੇ ਲੜਾਈ ਉੱਥੇ ਲੱਗਿਆ ਜੀਆ ਤੇਰੇ ਟੱਬਰ ਦੀ ਗੱਲ ਹੋਵੇ ਤਾਂ ਲੜਾਈ ਛੱਡ ਦੇਵਾਂ ਅੱਜ ਨਾ ਨਾ ਮੰਨਦੇ ਹਰ ਵੇਲੇ ਮੱਥਾ ਹੀ ਲਾਏ ਹੋਏ ਬੈਠ ਚਲੋ ਬਲਕਿ ਅਕੇਲ ਦਾ ਬਿਰਾ ਮੈਂ ਤਾਂ ਖਾਸ ਸੈਨ ਜੀਵਨ ਬਿਰਾ ਕਰਨ ਆ ਰਿਹਾ ਮੈਂ ਤਾਂ ਤੁਹਾਨੂੰ ਦੋਤੀ ਆ ਕੋਈ ਨਹੀਂ ਮੈਂ ਤੇਰੇ ਪੈਸੇ ਚ ਲਏ ਠੀਕ ਹੈ ਤੇ ਆ ਮੈਨੂੰ ਤੱਲੂ ਈਦ ਦੇ ਗਿਆ ਤੇ ਮੈਂ ਤਾਂ ਉਸ ਦੇ ਹਰ ਸ਼ੈ ਲੈ ਜਿੱਦੂ ਵੀ ਆਈਏ ਮੈਂ ਉਹਨਾਂ ਨੂੰ ਕੋਈ ਨੂੰ ਖਾਵਾਂ ਦੇਣੇ ਤੂੰ ਵੱਡਾ ਮੂੰਹ ਕਰ ਲਾ ਖਾ ਕੇ ਬਾਜੀ ਚਲੋ ਹੁਣ ਅੱਜ ਤੋਂ ਆ ਮੇਰੇ ਵੀ ਪਿਓ ਕੇ ਜੇ ਖਾ ਗਏ ਤਾਂ ਖਾ ਗਏ ਤਾਂ ਠੀਕ ਹੈ ਬੰਦੇ ਬੰਦੇ ਨੂੰ ਪਿਓ ਬਣਾਈ ਬਤਾ ਪਤਾ ਨਹੀਂ ਹੈ ਕਿਹੜਾ ਬਈ ਤੇ ਦੇਖੇ ਬਕਵਾਸ ਬੰਦ ਕਰ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਕੀ ਹਾਲ ਹੈ ਅਲੀ ਭੈਣ ਠੀਕ ਹੈ ਤਬੀ ਅਸੀਂ ਠੀਕ ਹੈ ਕੀ ਹਾਲ ਹੈ ਬਹੁ ਕੀ ਹਾਲ ਹੈ ਭਾਈ ਠੀਕ ਹਾਂ ਬਹੁ ਠੀਕ ਹੈ ਕੀ ਹਾਲ ਹੈ ਫਰਜਾਈ ਠੀਕ ਠਾਕ ਤੂੰ ਆਪਣਾ ਹਾਲ ਸੁਣਾ ਤਬੀ ਅਸੀਂ ਠੀਕ ਹੀ ਨੇ ਖੈਰ ਮਿਆਰ ਅੱਲਾ ਦਾ ਸ਼ੁਕਰ ਹੈ ਸ਼ੁਕਰ ਹੈ ਤੇ ਆ ਜੋ ਮੇਰੀ ਪਸੰਦ ਹੈ ਇਹ ਅੱਜ ਤਾਂ ਫਰੂਟ ਜ਼ਰੂਰ ਉਹ ਮੇਰੀ ਪਸੰਦ ਹੈ ਮੈਨੂੰ ਪਤਾ ਹੈ ਮੇਰੇ ਵੀਰਾਂ ਨੂੰ ਬਹੁਤ ਪਸੰਦ ਹੈ ਮੈਂ ਤਾਂ ਪਹਿਲੇ ਬਣਾ ਕੇ ਰੱਖੂ ਆਮ ਪਰ ਉਹਨੇ ਅੱਜ ਬਾਹਰ ਹਵਾ ਜਈ ਗੁੱਲੀ ਖਲੀਆ ਤੇ ਮੋਸ ਮੈਂ ਆਖਿਆ ਮੋਸ਼ਰ ਆਏ ਹੋ ਤਾਂ ਖੁਸ਼ ਖਬਰੀ ਸੁਣਾ ਸਕਤਾ ਤੁਸਾਂ ਕਿਹੜਾ ਮੋੜ ਨੇਤ ਨੇਤ ਬੂਹੇ ਤੇ ਹੀ ਜਾਵਣਾ ਹੈ ਅਸਲ ਵਿੱਚ ਖੁਸ਼ ਖਬਰੀ ਕਰਨ ਆਇਆ ਹੈ ਉਹ ਖੁਸ਼ ਖਬਰੀ ਪਹਿਲੇ ਮੋ ਮੇਰੀ ਸੁਣ ਲਓ ਹੈ ਕੀ ਹਾਲ ਹੈ ਮੋ ਠੀਕ ਠਾਕ ਓਯਾ ਮੇਰਾ ਪੁੱਤਰੂ ਉਤਲਾ ਕਰ ਉੱਤੇ ਮਾਮਾ ਨੂੰ ਆਇਆ ਬਈ ਯਾਲੇ ਬਸ ਉਤਲਾ ਕਰ ਸੇ ਉੱਤੇ ਇਸੇ ਇਹ ਤਾਂ ਸਾਰੀ ਖੁਸ਼ ਖਬਰੀ ਹੈ ਬਹੁ ਕੀ ਬਾਤ ਹੈ ਸ਼ੁਕਰ ਤੂੰ ਬਾਤ ਹੈ ਸੁਣਾਵੀ ਨਹੀਂ ਨਹੀਂ ਬਾਤ ਸੁਣਾ ਕੇ ਓਏ ਠੀਕ ਠਾਕ ਪਹਿਲੇ ਮੇਰੀ ਗੱਲ ਸੁਣ ਸਭ ਖੈਰ ਹੈ ਅੱਲਾ ਦਾ ਸ਼ੁਕਰ ਹੈ ਕਿਉਂ ਆਇਆ ਓਏ ਮੈਨੂੰ ਪਤਾ ਤੁਸੀਂ ਕਿਉਂ ਪਹਿਲੇ ਮੈਂ ਸਲਮਾ ਦੀ ਦਾ ਰਿਸ਼ਤਾ ਮੰਗਣ ਵਾਸਤੇ ਐਸਾ ਹੁੰਦਾ ਕਿ ਕਰ ਸਕਿਆ ਹੈ ਮਲੰਗੀ ਹੋ ਰਹਾ ਹੈ ਅਸਾਂ ਤਾਂ ਕਾਈ ਨਹੀਂ ਕੀਤਾ ਉਹ ਤਾਂ ਸਾਡੇ ਬਕਵਾਸ ਬੰਦ ਕਰਕੇ ਤੂੰ ਬਾਹਰ ਤੂੰ ਵੀ ਜ਼ਬਾਨ ਸੰਭਾਲ ਕੇ ਬਾਹਰ ਕੋੜ ਨਾ ਮਾਰੇ ਕਰ ਬੱਕੀ ਦਾੜੀ ਪਚੀ ਨਾ ਹੁੰਦਾ ਮੈਂ ਉਹਨਾਂ ਹਾਂ ਕਰ ਸੱਟੀ ਹੋਈ ਹਾਂ ਮੈਂ ਕਾਈ ਨਹੀਂ ਕੀਤੀ ਤੂੰ ਕਰ ਤੇਰੀ ਮਜਾਲ ਹੈ ਬੰਗੀ ਹੋਈ ਮੈਂ ਤੇ ਤੂੰ ਹਾਂ ਕੀ ਜਾਦੂ ਕੀਤੀ ਹੈ ਸਿੱਧੀ ਤਰ੍ਹਾਂ ਹਾਂ ਤੁਹਾਨੂੰ ਕਹੀ ਨਾ ਕੀਤੀ ਉਸ ਲਈ ਵੀ ਮੈਂ ਅਖਦਾ ਰਿਹਾ ਕਿਸੇ ਵਿਕਸਾ ਹੈਗਾ ਆਲੀਆ ਇਸ ਵੇੜੇ ਚ ਬੈਠੀ ਹੈ ਨਾ ਆਲੀਆ
ਤੇ ਇਹ ਰਿਸ਼ਤਾ ਕੋਈ ਨਹੀਂ ਮਦਰੂ ਬਗਾਰ ਰਿਹਾ ਸਰ ਕਮਲਾ ਤਾਂ ਨਹੀਂ ਹੋ ਗਈ ਹੈ ਹੋ ਗਿਆ ਕਮਲਾ ਮੈਂ ਤੁਹਾਨੂੰ ਵੀ ਕਹਿ ਨਹੀਂ ਦੇਵਣੀ ਮੈਂ ਇਹ ਦੀ ਟੋਕ ਸਟਣੀ ਹੈ ਪਰ ਮੈਂ ਤੁਹਾਨੂੰ ਕਹਿ ਨਹੀਂ ਦੇਵਣੀ ਤੇ ਮੋਰ ਚੂਹੇ ਨੂੰ ਮੈਂ ਵੀ ਕਹਿ ਨੂੰ ਦੇਵਣੀ ਚਲੋ ਮੋਰ ਮੈਂ ਵੇਖਾਂਗਾ ਤੂੰ ਹੰਦੀ ਕੋਣੇ ਡੱਕਣ ਵਾਲੀ ਤੂੰ ਕੌਣ ਹੋ ਨਾ ਮੇਰੀ ਜੰਮੀ ਹੋਈ ਮੈਂ ਬੰਦ ਕਰ ਮੈਂ ਰੱਖ ਕੇ ਮੂੰਹ ਮੈਂ ਤਾਂ ਵੀ ਵਰਿਆ ਕਾ ਹੱਥ ਸੰਭਾਲ ਕੇ ਰੱਖਿਆ ਕਰ ਮੇਰੇ ਪੇਕਿਆਂ ਦੇ ਸਾਹਮਣੇ ਪੇਕਿਆਂ ਦੇ ਸਾਹਮਣੇ ਇਹ ਹੋ ਛਪਾਣਾ ਆਪਣੇ ਕੋਲ ਰੱਖ ਚੁੱਪ ਕਰ ਕਬੋ ਹਾਂ ਗੱਚ ਗੱਚ ਲਾਈ ਹੁੰਦੀ ਸੀ ਗੱਚ ਗੱਚ ਲਾਈ ਹੋਈ ਹੁੰਦੀ ਸੀ ਇਹ ਲੈ ਆਉਣਾ ਜਗਲ ਚ ਰੱਖ ਮੇਰੇ ਗੱਚਾਂ ਦੀ ਪਈ ਹੋਈ ਐ ਸੂ ਓ ਮਾਨੋ ਐਡਾ ਹੁੱਛਾ ਮੈਂ ਹਾਂ ਨਹੀਂ ਤੇ ਜ਼ਰਾ ਤਮੀਜ਼ ਨਾਲ ਰਹਾ ਤੂੰ ਵੀ ਚੁੱਪ ਕਰਕੇ ਬਾਹੋ ਦੋ ਬੰਦਾ ਵੇਖ ਲੈ ਤਾਂ ਉਛਣਨ ਲੱਗ ਪੈਣਾ ਬੰਦੇ ਬੜੇ ਨੋ ਬੰਦੇ ਬੜੇ ਨੋ ਤੁਸੀਂ ਬੰਦੇ ਹੋ ਇਹ ਤਾਂ ਨੈਤ ਦਿਸਦੇ ਨੋ ਹਾਂ ਨੈਤ ਦਿਸਦੇ ਨੋ ਕਾ ਕੋਆ ਕਹਿਰੀ ਦਿਸਦੇ ਕਰ ਖਾਵਣ ਨੂੰ ਨਹੀਂ ਲੱਭਦਾ ਨੈਤ ਬੈਣ ਦੇ ਬੋਦੇ ਟੁਰੇ ਹੁੰਦਾ ਚੰਗਾ ਕਰਦੇ ਨੇ ਉਹ ਤੈਨੂੰ ਸ਼ਰਮ ਨਹੀਂ ਆਉਂਦਾ ਪਿਆ ਮੈਂ ਕਹਦਾ ਨਾ ਆ ਮੇਰਾ ਹਾਂ ਠਰਦਾ ਚੰਗਾ ਹੁੰਦਾ ਹੈ ਜੀ ਆ ਹਾਂ ਇਸ ਵੇਲੇ ਜੀ ਤਾਲੀਆਂ ਬੈਠੀ ਨੇ ਮੈਂ ਹੀ ਅੰਗਿਆ ਰਹਿਣਾ ਬਲਕੇ ਤੁਸੀਂ ਬਹੁ ਮੈਂ ਥੜਕਾਂ ਕੋ ਪਾਣੀ ਦਾ ਇੰਤਜ਼ਾਮ ਕਰਦਾ ਹਾਂ ਮੈਂ ਆਇਆ ਕਾਈ ਨਹੀਂ ਲੋੜ ਤੇਰੇ ਪਾਣੀ ਨਹੀਂ ਮੈਂ ਪਾਣੀ ਲਾਇਆ ਇਹ ਸ਼ਾਨਾਂ ਨੂੰ ਪਸੰਦ ਹੈ ਮੈਂ ਆਪੇ ਖਵਾ ਪੀ ਵਾਲੀ ਮੇਰੀ ਭੈਣ ਰੁਕੇ ਹੋ ਗਈ ਹਲਕਾ ਹੋ ਗਿਆ ਹਲਕਾ ਪੇਕੇ ਆਇਆ ਸੀ ਰਿਸ਼ਤਾ ਮੰਗਣ ਦਾ ਮੈਂ ਮੋੜ ਨਾ ਚੰਗੀਆਂ ਸੁਣਾਈਆਂ ਨੋੜੋ ਬਦਲਾ ਲੈਂਦਾ ਪਿਆ ਮੈਂ ਇੱਥੋਂ ਹਾਂ ਇਹ ਅਸਲ ਗੱਲ ਹੀ ਹੈ ਜਿਸ ਕੋ ਆ ਜਿਹੜਾ ਬਤਾ ਨਾ ਲਿੱਟਾ ਵਾਲਾ ਤੇ ਆ ਮੋਇਆ ਮਰਦੂਦ ਪਿਓ ਬਦਾ ਸੁ ਹਾਂ ਹਾਂ ਉਹ ਲੱਗੇ ਹੁਣ ਡਰਾਮਿਆਂ ਤੇ ਖਲੋਂਦਾ ਨਹੀਂ ਪਿਆ ਐ ਲੋ ਬੋਤਲ ਬੋਤਲ ਕਿਸ ਵਾਸਤੇ ਆਂਦੀ ਇਹ ਤਾਂ ਖਾਲੀ ਹੈ ਡਰਾਰ ਪਵਾਉਣਾ ਇਹਦੇ ਵਿੱਚ ਹੈ ਇਹ ਤਾਂ ਖਾਲੀ ਹੈ ਅਗਲੀ ਦਿਵਾਰ ਵੀ ਆਈ ਆ ਮੈਂ ਖਾਈ ਮੋੜ ਲਾਇਆ ਹਾਂ ਅਗਲੀ ਦਿਵਾਰ ਹੀ ਆਈ ਆ ਅਗਲੇ ਦੇ ਧੀ ਨੂੰ ਆਖਿਆ ਬੋਤਲ ਲਾਇਆ ਉਹ ਲੱਗੀ ਗਈ ਖਾਲੀ ਚਾ ਕੇ ਗੋ ਸਮਝ ਕੋ ਲੋੜ ਹੈ ਨਹੀਂ ਉਹ ਹੁਣ ਬਦਲਾ ਮੈਂ ਤੁਲੇ ਨਹੀਂ ਉਹ ਸਮਝਿਆ ਵੀ ਕੋਈ ਲੋੜ ਹੈ ਕਾਸ਼ ਇਤਨਾ ਅਕਲ ਤੇਰੇ ਅੰਦਰ ਗੱਤਨ ਨਾ ਬਿਰਾ ਤੇ ਤੈਨੂੰ ਪਤਾ ਹੋਇਆ ਘਰ ਵਾਲੇ ਨਾਲ ਗੱਲ ਕਿਵੇਂ ਕਰੀਂਦੀ ਹੈ ਤੇਰੀ ਸੱਤਾ ਨਸਲਾਂ ਚ ਕਿਸੇ ਚੱਕਲ ਕੋ ਨਹੀਂ ਮੈਂ ਤੇ ਚਲੋ ਕੋ ਨਹੀਂ ਤਾਂ ਕੋਈ ਨਹੀਂ ਇਹ ਤਾਂ ਮੈਂ ਵੀ ਮੰਨਦਾ ਇਹ ਨਾ ਰੱਖ ਕੇ ਤਾਂ ਬੇਅਕਲੀ ਹੋ ਗਈ ਇਹ ਮੈਂ ਵੀ ਮੰਨਦਾ ਉਹਨਾਂ ਦੇ ਚੱਕਲ ਹੁੰਦਾ ਤਾਂ ਮੈਂ ਤੂੰ ਨਾ ਲੈ ਕੇ ਦੇਂਦੀ ਤੇਰੀ ਤਲੀ ਤਾਂ ਕਿਸੇ ਨਾਲ ਮੂਤਰਿਆ ਉਸਲੇ ਉਹ ਲੈ ਆ ਜੀਵਣ ਆਇਆ ਹਾਂ ਮੈਂ ਮੈਨੂੰ ਦੁਆ ਕਰੋ ਜਿਹੜਾ ਅੱਜ ਪਰਨੇ ਆ ਬੈਠਾ ਦਿਨ ਤੇ ਦਿਨ ਦਾ ਹੀ ਕੋਈ ਨਾ ਆਈ ਹਾਂ ਜਿਹੜੀਆਂ ਤੇਰੀਆਂ ਆਤਾਂ ਇਹਦੂ ਵੇਖ ਬੜੀ ਨੇਕ ਖਲੋਂਦਾ ਨਹੀਂ ਇਹ ਲੈਂਦਾ ਹੀ ਕੋਈ ਨਾ ਜੇ ਮੈਂ ਦਿੰਦਾ ਕੋਈ ਨਾ ਆਤਾਂ ਸਾਰੀ ਸੱਚੀਆਂ ਮੈਂ ਕੋਈ ਨਾ ਕਰਾਓ ਸਾਰਿਆਂ ਦੇ ਜ਼ਬਾਨ ਤੋਂ ਡਰੇ ਹੋਇਆ ਸਾਰਿਆਂ ਨੂੰ ਪਤਾ ਅੱਛਾ ਮੇਰੇ ਪਿਛਲੇ ਕੋਲ ਚਬਲ ਵਗ ਗਈਆ ਮੁੜ ਕਿਉਂ ਰੁਕੇ ਨਾ ਮੇਰਾ ਪਿਤਰੇ ਰਾਲੂ ਕਿਉਂ ਆ ਨਾ ਉਦਾਂ ਨਾ ਗਏ ਕਰ ਅੱਜ ਵੀ ਅੰਦਰ ਧੁੜਕੂ ਆਈ ਬਮਤਾ ਮੇਰੇ ਕੋਲ ਖੋ ਲੈ ਫਿਤਰੇੜ ਦਾ ਨਾ ਨਾ ਪੈ ਲਈ ਮੈਂ ਹਜ਼ਾਰ ਰੇ ਬਕਵਾਸ ਕੀਤਾ ਕਿਉਂ ਮੈਂ ਤਾਂ ਲੈਂਦਾ ਕੋਈ ਨਾ ਹੁਣ ਕੀ ਹੋਇਆ ਸਾਰੀਆਂ ਵੀ ਤੁਸੀਂ ਦੀਆਂ ਨਾ ਕਰਾ ਸਿੱਧੀਆਂ ਨਾ ਕਰਾ ਇਹਦੀ ਜ਼ਬਾਨ ਬੰਦ ਕਰਾ ਲੈ ਜੀਵਨ ਮੈਂ ਤੈਨੂੰ ਦੱਸਦਾ ਪਿਆ ਅੰਮੀ ਜੋਬ ਕਰ ਉਹ ਗੱਲ ਸੁਣ ਮਾਂ ਤੂੰ ਬੂਹੇ ਤੇ ਬੈਠਾ ਮੈਂ ਤੇਰੇ ਲਿਆਸ ਕਰਦਾ ਪਿਆ ਕਾਈ ਨਹੀਂ ਬੁਕਰ ਨਹੀਂ ਤੂੰ ਬਾਤ ਤਮੀ ਦੀ ਕਰੇ ਸੇ ਤਮਾ ਵੀ ਕਰੇ ਸਾਂ ਰਿਜ਼ਕ ਬੜਾ ਪਿਤਰੇ ਰੋ ਲੱਗ ਜਾ ਉਸੇ ਪਿਤਰੇ ਰਾ ਨੂੰ ਤੂੰ ਕਿਹੜਾ ਰਿਜ਼ੋਕੇ ਬਰਾਲਰ ਕੁੱਕੜਾ ਕਰ ਲੈ ਖਾ ਖਾ ਕੇ ਫੁੱਸ ਕੇ ਆ ਪਿਆ ਉਹ ਰੋਲਾ ਕੀ ਹੈ ਕਦੇ ਸਾਰਾ ਭੂ ਉੱਡ ਗਿਆ ਹਨੇਰੀ ਆਈ ਹੈ ਓਏ ਮੈਂ ਤਾਂ ਉਹ ਸਾ ਆਖਿਆ ਦਿਓ ਨੂੰ ਇਹ ਸਾਨੂੰ ਮੈਂ ਕੋਣ ਧਿਆਨ ਕਰ ਤੇ ਮੈਂ ਉੱਤੇ ਜਾਣਾ ਵੀ ਵਾਪਸ ਕਿਹੀ ਨਹੀਂ ਆ ਆ ਚਾਨ ਚਾੜੀ ਬੈਠਾ ਹੈ ਨਵਾਂ ਖੈਰ ਹੋਵੇ ਸ਼ਾਲਾ ਹਾਂ ਪਰ ਕੀ ਹੋਇਆ ਤੇਰੀ ਭੈਣ ਨੂੰ ਪਿਤਰੇੜ ਦੀ ਯਾਦ ਆਈ ਬੈਠੀ ਹੈ ਚੰਗਾ ਕਰੈਨੀਆਂ ਕੋਈ ਪਾਣੀ ਛੋਟਾ ਮਾਰਿਆ ਕਦੀ ਪਾਣੀ ਵੀ ਦੋ ਹੋਇਆ ਓਏ ਇੱਕ ਹੋਣਾ ਤੇ ਕੰਜਣਾ ਦਾ ਉਦੋਂ ਇੱਕ ਹੋ ਜਾਵਾ ਮੇਰੇ ਕੋਲ ਚੰਨ ਕਿਹੜੀ ਲੋੜ ਆ ਤੇਰੇ ਹੋਸਨ ਪਿਛਲੇ ਕੰਜਾ ਕਰੇ ਨਾ ਛੋੜ ਰੋਲਾ ਕੀ ਆ ਯਾਰ ਗੱਲ ਕੀ ਹੈ ਇਹਨਾਂ ਨਵਾਬਾਂ ਦਾ ਮੈਨੂੰ ਸਾਰਾ ਪਤਾ ਹੈ ਤੇਰੇ ਖਾਨਦਾਨ ਦਾ ਕਰਾ ਮੈਂ ਤੂੰ ਤੇਰੇ ਖਾਨਦਾਨ ਦੇ ਮੇਰੇ ਖਾਨਦਾਨ ਦੇ ਵਾਲੇ ਗੱਲ ਨਹੀਂ ਕਰਨੀ ਚੂਹੇ ਵੇਚਣੇ ਚੂਹੇ ਸਾਫ ਫੜਨੇ ਸਾਫ ਖਾਨਦਾਨ ਯਾਰ ਰੋਲਾ ਕੀ ਹੈ ਕਿ ਗੱਲ ਦੱਸੇ ਸੋ ਵੀ ਛਿੱਕੂ ਤਾਂ ਕੋਈ ਨਾ ਮੋੜ ਦੇ ਰੱਖੋ ਮੈਂ ਮਲੰਗੀਂ ਦੇਵਣੀ ਹੈ ਜੀ ਕੋਈ ਨਹੀਂ ਬੋਝੀਆਂ ਚਾਹ ਕੇ ਟੁਰੀ ਆਖਿਆ ਸੀ ਸਲਮਾ ਮੈਂ ਮਲੰਗੀਂ ਦੇਵਣੀ ਇੱਥੇ ਲਾਸ਼ਾਂ ਪਈਆਂ ਰਸਨ ਮਲੰਗੀ ਹੋਰਾਂ ਦੀਆਂ ਵੀ ਤੇ ਤੇਰੀਆਂ ਵੀ ਤੂੰ ਚੁੱਪ ਕਰ ਦੇ ਨੇੜੇ ਕੋਈ ਲੱਗੇ ਸਹੀ ਰਿਜ਼ਕ ਤੂੰ ਚੁੱਪ ਕਰ ਲਾਸ਼ਾਂ ਲਾਸ਼ਾਂ ਡਾਵਣ ਵਾਲਾ ਮਰੋਦੀ ਬੜਾ ਹੈ ਤੂੰ ਅਸਾਂ ਬੜਾ ਬਸ ਚਾ ਕਰ ਤੇਰੇ ਬੂਹੇ ਤੇ ਆਹ ਸਾੜੀ ਤੇ ਤੂੰ ਬੈਠ ਜੰਗਲ ਜੀ ਨਾ ਹੋ ਮੇਰੇ ਅੰਦਰ ਹੋ ਜੋ ਸਾਰੇ ਤੂੰ ਤਾਂ ਹੋ ਜਾ ਮੇਰਾ ਬੂਹਾ ਤੇਰਾ ਨਹੀਂ ਤੇਰਾ ਬੂਹਾ ਹੈ ਮੂਤਰਾ ਹੀ ਆ ਜਾ ਬੂਹਾ ਤਾਂ ਖਲਾਰ ਕੇ ਤੈਨੂੰ ਮੂਤਰਾ ਨਹੀਂ ਕਿਸੇ ਨੂੰ ਦੇਣਾ ਇਹ ਦੇ ਉਤੇ ਅੱਛਾ ਯਾਦ ਰੱਖੀ ਇਹ ਫਰੂਟ ਤੋਂ ਲੈਂਦਾ ਤੁਹਾਡੇ ਬੂਹੇ ਤੋਂ ਕੋਈ ਹੋਰ ਮੂਤਰੇ ਸੀ ਓਏ ਆ ਫਰੂਟ ਅਸੀਂ ਤੋਂ ਲੈਂਦਾ ਏ ਮੈਂ ਆ ਪਾਂਦਾ ਜਿਹੜੀ ਮੈਨੂੰ ਇਹ ਦਿੱਤੀ ਆ ਮੈਂ ਆ ਪਾਂਦਾ ਓਏ ਸ਼ੌਹਰ ਹੀ ਖਤਮ ਹੋ ਗਿਆ ਮੇਰਾ ਵਿਰਾਹ ਤੇਰੇ 'ਚ ਕੀ ਹੋ ਗਈ ਜੇ ਮੈਂ ਬਈ ਠੀਕ ਨਹੀਂ ਇਸ ਬੂਹੇ ਤੇ ਸਾਡੀ ਇਤਨੀ ਬਿਸਤੀ ਹੁੰਦੀ ਪਈ ਏ ਮੋੜ ਵੀ ਤੂੰ ਘਰ ਨੂੰ ਥਾਂ ਨਾ ਦਿੱਤੀ ਬਈ ਬੋਲਾ ਹੀ ਓਏ ਲੈ ਜਾ ਇਹਨੂੰ ਲੈ ਜਾ ਵਰਜਾਈ ਤੇ ਰੱਖੀ ਖੜਾ ਅੱਖ ਹੁਣ ਮੈਨੂੰ ਆਦਾ ਕਿਵੇਂ ਨਿਕਲੇ ਸਰ ਸਾਰੇ ਰੋਲ ਲੈ ਤਾਂ ਇਹ ਜੇ ਸੱਚੀ ਪੁੱਛਦੇ ਹੋ ਐਡਾ ਇਦਾਂ ਹਾਂ ਤੇ ਕਿਉਂ ਬੈਠੀ ਐ ਮੁੜ ਚਾ ਕੱਪੜੇ ਤੇ ਚੱਲੀਏ ਕਿਉਂ ਜਾਵਾਂ ਮੇਰੇ ਪਿਆਦਾ ਮੇਰਾ ਖਾਨਦਾਨ ਮੇਰੀ ਜ਼ਿੰਦਗੀ ਬਰਬਾਦ ਕੀਤੀ ਐ ਇਸ ਬੰਦੇ
बकवास करा सब कभी नहीं ਗੱਲਾਂ ਕਰਦਾ ਪਿਆ ਤੁਹਾਡੀ ਭੈਣ ਤਾਂ ਚੁੱਪ ਬੈਠੀ ਏ ਅੱਛਾ ਚੁੱਪ ਕਰੋ ਮੇਰਾ ਵਿਆਹ ਗੱਲ ਸੁਣ ਮੇਰੀ ਚੰਗਾ ਕਰੇ ਇਹ ਧੀ ਦਾ ਰਿਸ਼ਤਾ ਸਾਡਾ ਹੈ ਇਹ ਮੇਰੀ ਧੀ ਤੇ ਇਹਨ ਭੁੱਲ ਜਬਿਆ ਹੈ ਆਲੀਆ ਤੁਹਾਨੂੰ ਦਿੱਤੀ ਆਈ ਤੇ ਸਾਹਿਬ ਮੁਕਾਇਆ ਕਿ ਹੁਣ ਦਾ ਰਿਸ਼ਤਾ ਸਾਡਾ ਹੋ ਸੀ ਉਹ ਜੇ ਲੈ ਜਾਵਣੀ ਨੇ ਨਾ ਆਲੀਆ ਜਿਹੜੀ ਦਿੱਤੀ ਨੇ ਤੇ ਜਿਹੜੀ ਮੈਥੇ ਨੇਕ ਚਾੜੀ ਨੇ ਉਹ ਲੈ ਜਾਓ ਵਾਪਸ ਤੈਨੂੰ ਜਿਹੜਾ ਸਾਡਾ ਠੀਕ ਹੈ ਫੇੜੂ ਸੱਟ ਗੱਦਨ ਦਾ ਸਾਈ ਨਹੀਂ ਜਾ ਕਰੇ ਤੈਨੂੰ ਕਾਹਦੀ ਤਾਂ ਮੈਂ ਵੀ ਮੁਤਰੇ ਨਹੀਂ ਆ ਤੇਰੇ ਘਰ ਤੇ ਖਲਾਰ ਕੇ ਉਹ ਤੈਨੂੰ ਆਇਆ ਮੂਤਰ ਤੇ ਬਾ ਜਾ ਕੱਲ ਗੱਲ ਗੱਲ ਤੇ ਮੁਤਰੇ ਨਹੀਂ ਆ ਕੱਪੜੇ ਚਾ ਨਿਕਲੋ ਪਰ ਨਿਕਲੋ ਪਰ ਮੈਂ ਦੋ ਗੱਲਾਂ ਇਹਦੇ ਨਾਲ ਕਰਨੀਆਂ ਮੈਨੂੰ ਕਹਿ ਨਹੀਂ ਤੇਰੇ ਮੈਂ ਕਾਇ ਨਹੀਂ ਕਰਾਂ ਹਾਂ ਦੇ ਗੱਲ ਸੁਣ ਲੈ ਤੈਨੂੰ ਅਸਾਂ ਉੱਥੇ ਅਦਾਲਤਾਂ ਦੇ ਵਿੱਚ ਧਰੀ ਕਣੀ ਤੇ ਮੈਂ ਦੱਸ ਛੱਡਾਂ ਰਿਜ਼ਕ ਬੜੇ ਆ ਨਾਲ ਭੈਣ ਨੂੰ ਵੀ ਤੇ ਲੈ ਜਾਵਣਾ ਨੇ ਘਰੇ ਤਾਂ ਤੁਹਾਡੇ ਅੰਦਰ ਉਂਝ ਮੋਈ ਹੋਈ ਏ ਜੇ ਢੇਰ ਉਸ ਲਿਖੇ ਦੀ ਲੋੜ ਨੇ ਨਾ ਤਾਂ ਮੈਂ ਅੱਧੀ ਜ਼ਬਾਨ ਨਾਲ ਲਿਖਿਆ ਮੈਂ ਤੋੜ ਦੇਣਾ ਸਾਖ ਹੁਣ ਸੁਣ ਲੈ ਪਰ ਮੈਂ ਧੀ ਕਾਇ ਨਾ ਦੇਵਣੀ ਤੁਸੀਂ ਅਦਾਲਤ ਵਿੱਚ ਹੀ ਆ ਜਿਵੇਂ ਖਾਨਦਾਨ ਨੂੰ ਹੀ ਲਈ ਆਵੀ ਖਾਨਦਾਨ ਵੱਡੇ ਖਾਨਦਾਨ ਨਾਲ ਤੇਰਾ ਸਾਡੀ ਮੁਲਾਕਾਤ ਹੀ ਉਥੇ ਹੀ ਹੋ ਓਰਾ ਟੋਰਿਆ ਕਿਹੜੀ ਗੱਲ ਤੂੰ ਇੱਥੇ ਖਲੋ ਓਰਾ ਬਾਜੀ ਓਰਾ ਜਾ ਪਰਾ ਕਪੜੇ ਓਰਾ ਟੋਰਿਆ ਚੱਲ ਛੋਲੇ ਕੋ ਉਹ ਪਈ ਆਪਾ ਅਗਲੇ ਖਾਨੇ ਲੰਡੇ ਦੇ ਵੀ ਆਪਣੇ ਪੈਣੀ ਉਹ ਵੀ ਲਈ ਜਾਵੀ ਆ ਲੰਡੇ ਦੇ ਪੈਂਦੇ ਨਹੀਂ ਪਿਛਲੇ ਆ ਤੈਨੂੰ ਕਾਟਣਾ ਪਵਾਈਆਂ ਸਾਟਣਾ ਪਏ ਪਰ ਜੀ ਹੋ ਜਿਆ ਮੂੰਹ ਹੋਵੇ ਉਹ ਜਿਆ ਲਿੱਤੋ ਰੋਂਦਾ ਓਰਾ ਚਲੋ ਚਲੋ ਤੇਰੀ ਸੱਤਾਂ ਨਸਲਾ ਪਿੱਛੂ ਤੂੰ ਲੀਰਾ ਪੈਨ ਕੇ ਚੱਲ ਛੋਲੇ ਓਰਾ ਭਾਜਾ ਬੋਲ ਬੋਲ ਗਿਆ ਤੋਏ ਆ ਪਵਾਈਏ ਤੇਰਾ ਖਾਨਦਾਨ ਆ ਲੈ ਆ ਕੇ ਦੇ ਜਾਂਦੇ ਆ ਛੋਲੇ ਅੱਗੇ ਲਾ ਕੇ ਸੀ ਤੇਰੇ ਮਾਮੇ ਨਹੀਂ ਸੇ ਅੱਗੇ ਲਾ ਤੂੰ ਅੱਪੂ ਚੱਲ ਤੂੰ ਹੱਥ ਰੱਖ ਕੇ ਅੱਗੇ ਜਾ ਮੇਰੇ ਪਿਆਰੇ ਅੱਗੇ ਸਾਡੀ ਵੀ ਹੈ ਦੇ ਛੱਡ ਆ ਜਾ ਮੇਰੇ ਮਗੇ ਕਿ ਗੱਲ ਕਰਨ ਵਾਲੀ ਐਡਾ ਕੋ ਵਜੂ ਵਰੀਆਮ ਜੇ ਮੈਂ ਨਹੀਂ ਜੇ ਮੇਰੇ ਦੀਨ ਵਾਸ ਲਾ ਸਕੇ ਅੱਪੂ ਜੀ ਹੁਣ ਤਾਂ ਬਾਤ ਤੇ ਕਰੋ ਚੁੱਪ ਕਰਕੇ ਬੈਜੇ ਮੇਰੇ ਕੋਲ ਮੈਂ ਕੋਈ ਭੇਡ ਬੱਕਰੀ ਥੋੜੀ ਆ ਮੇਰੀ ਮਾਂ ਦੀ ਉੱਤੇ ਦੇਣਾ ਤੁਸੀਂ ਆਂ ਦੇ ਉੱਤੇ ਦੇਣਾ ਤੇਰਾ ਵੀ ਦਿਲ ਬੜਾ ਖੋਟਾ ਉਸ ਪਿਸ ਤੇ ਇਸਾ ਕਾ ਮੇਰਾ ਕਿਦਾਂ ਵੀ ਦਿਲ ਨਹੀਂ ਮੰਨਦਾ ਪਿਆ ਤੇ ਮੋੜ ਕਿਹੜੀ ਲੋੜ ਹੈ ਉਹ ਦਿੰਗੀ ਤੇ ਨੋਦੇ ਦਿੰਦੀ ਪਈ ਤੇ ਤੈਥੋਂ ਲੈ ਲਊ ਐਂ ਵੈਰ ਆ ਕਿ ਤੇਰੀ ਮਾਂ ਦੀ ਜ਼ਬਾਨ ਨੂੰ ਮੈਂ ਨਹੀਂ ਡੱਬ ਸਕਿਆ ਉਸ ਪਿਛਲੇ ਪੂਰੇ ਖਾਨਦਾਨ ਨਾਲ ਤੋਂ ਕੀ ਗੁਜ਼ਾਰਾ ਕਰਨਾ ਨਿੱਕੀ ਜਿਹੀ ਆ ਮੂੰ ਤੜ ਦੋਂ ਦੀ ਲੜਾਈ ਵੇਂਦੀ ਆਨੀ ਆ ਲੜਾਈ ਵੇ ਇੰਦੀ ਕੋ ਲੜਦਾ ਜਿਵੇਂ ਤੁਸੀਂ ਲੜਦੇ ਹੋ ਮੋੜ ਮੇਰੀ ਬਰਦਾਸ਼ਤ ਨੂੰ ਸ਼ਾਬਾਸ਼ ਦੂੰ ਦਿੰਦੀ ਮੈਂ ਹੁਣ ਤਾਈ ਹੁਣ ਬਰਦਾਸ਼ਤ ਕਰਨਾ ਜੇ ਲੇ ਕੇ ਗੱਲ ਹੁੰਦੀ ਜੇ ਲੇ ਕੇ ਗੱਲ ਹੁੰਦੀ ਸਮਾਨ ਚੱਕ ਟੁਰ ਤੁਮ ਸਿੱਧੀ ਦਾ ਰਾਕ ਮੰਮੀ ਤੂੰ ਗੈਰ ਤੁਹਾਡਾ ਦਿਲ ਨਹੀਂ ਲੱਗਦਾ ਤੇ ਨਹੀਂ ਲੱਗਦਾ ਮੋੜ ਕੀ ਕਰਾਂ ਪਰ ਉਹ ਨੂੰ ਦਾ ਤਾਂ ਲੱਗਦਾ ਹੁਣ ਤਾਂ ਸੁੱਖ ਹੁੰਦਾ ਹੁਣ ਤਾਂ ਚੰਗਾ ਲੱਗਦਾ ਇਤੋਂ ਜਾਣ ਜੇ ਲੇ ਵਗਦੀ ਚਾਹੇ ਕੱਪੜੇ ਤੇ ਗਾਂ ਅੰਬ ਜੀ ਚੁੱਪ ਕਰੋ ਅਸੀਂ ਮਰਾ ਤਜਾ ਹੀ ਨਹੀਂ ਸਕਦੇ ਸਾਡੇ ਪਿੱਛੇ ਭਾਵੇਂ ਸਾਰੇ ਆ ਜਾਵਣ ਅਸਾਂ ਕਿਸ ਸਾਲ ਜਾਵਣਾ ਇਹ ਮੌਜੀ ਹੁੰਦੀਆਂ ਰੋਸ ਕੇ ਘਰ ਵਗ ਕੇ ਦੋ ਦੋ ਮਹੀਨੇ ਘਰ ਤੇ ਆਇਆ ਅਸੀਂ ਇਥੋਂ ਲੁੱਸਦੇ ਰਹੇ ਬੈਠ ਕੇ ਅਬੂ ਜੀ ਚੁੱਪ ਚਾ ਕਰੋ ਹੁਣ ਤੇਰੇ ਵੀ ਦਿਲ ਵਿੱਚ ਛੱਡ ਕੇ ਜਾਵਣ ਕੋ ਮੈਂ ਤੁਹਾਨੂੰ ਕਿਦਾਂ ਨਹੀਂ ਛੱਡ ਕੇ ਜਾਂਦੀ ਆ ਤੇ ਕਾਹਨੇ ਲੋੜ ਉਸ ਖਾਨਦਾਨ ਦੇ ਸਨ ਅਸੀਂ ਰਹੇ ਅਸੀਂ ਪੁਰ ਬਾਜ ਇਹ ਮੈਂ ਲੜਿਆ ਤੇ ਤੇਰੇ ਪਿੱਛੇ ਲੜਿਆ ਤੇ ਮਾਂ ਦੀ ਯਾਦ ਆਵੇ ਤੇ ਦੱਸੀ ਮੈਂ ਤੈਨੂੰ ਉਸ ਤਾਂ ਜਿੱਦ ਤਰ੍ਹਾਂ ਕਰੋ ਲਾ ਕੇ ਕਰਸਾ ਤੁਹਾਨੂੰ ਅੰਮੀ ਤੋਂ ਬਗੈਰ ਦਿਲ ਨਹੀਂ ਲੱਗਦਾ ਤੇ ਕਰਦਾ ਪੈਸੇ ਦੇ ਨਹੀਂ ਲੱਗਦਾ ਦਿਲ ਪਰ ਉਸ ਦਾ ਲੱਗਦਾ ਏ ਕਿਉਂਕਿ ਉਹਦੇ ਲੱਗਦੇ ਢੇਰ ਸਾਰੇ ਨੂੰ ਤੂੰ ਮੋੜ ਲੜਦੇ ਕਿਉਂ ਹੋ ਆ ਜੋ ਪਿਤਰੇ ਯਾਦ ਆ ਗਏ ਆ ਵਾ ਮੈਂ ਕੰਜਰ ਜਿਹੜੇ ਦੇ ਰਾਤ ਨੂੰ ਮੁਹੱਬਤ ਦਿੱਤੀ ਸਾਰੀ ਭੁੱਲ ਗਈ ਪਿਤਰੇ ਲੈ ਖਲਾਨਾ ਤੇ ਮੈਂ ਪਿਤਰੇ ਸਾਰਾ ਕੁਝ ਇਸ ਤਰ੍ਹਾਂ ਤੇ ਚੰਗਾ ਮੈਂ ਮਰ ਜਾਵਾਂ ਤੇ ਗੱਲ ਸੁਣ ਹਾਂਜੀ ਉਹ ਰੋਟੀ ਪਕਾ ਤੇ ਤੈਨੂੰ ਪਤਾ ਜੇ ਮੈਂ ਲੜਦਾ ਮੈਂ ਭੁੱਖ ਜੀ ਲੱਗ ਜਾਂਦੀ ਹੈ ਹਾਂਜੀ ਆਪਣੀ ਤੇ ਐਡੀ ਰੋਟੀ ਦਾ ਵੀ ਰੋਲਾ ਕੋਈ ਨਹੀਂ ਉਹ ਤਾਂ ਮੈਨੂੰ ਪਤਾ ਜਿੰਨਾ ਬੰਦਾ ਪਰੇਸ਼ਾਨ ਹੋਵੇ ਤੁਸੀਂ ਰੋਟੀ ਨਹੀਂ ਛੱਡੇਂਦੇ ਆ ਤੇ ਗੱਲ ਸੁਣ ਐਸ਼ੀਆਂ ਕੱਟ ਚਾ ਉਹਨਾਂ ਤੇ ਚਲੋ ਖਾ ਲਈਏ ਕੋਈ ਨਹੀਂ ਇਹ ਤੂੰ ਤੇ ਮੈਂ ਬੈਠ ਕਸਾਂ ਇਹ ਸ਼ੁਕਰ ਹੈ ਮੈਂ ਜੇ ਲੱਖਿਆ ਨਾ ਬੇਬੇ ਉਹ ਮੇਰੇ ਪਿਓ ਹੋ ਜਾ ਸੰਜੇ ਖਾ ਜਾ ਸ਼ੁਕਰ ਉਹਨਾਂ ਥੋੜੀ ਜਿਹੀ ਚੱਕੀ ਨਹੀਂ ਤੇ ਅੱਬੂ ਜੀ ਇਤਨਾ ਇਤਨੇ ਢੇਰ ਸਾਰੇ ਡੰਗਰਾਂ ਨੂੰ ਥੋੜੀ ਪਾਉਣੇ ਨਹੀਂ ਇਹ ਸਾਰੇ ਮੈਂ ਖਾ ਲਈ ਸ ਤੂੰ ਕੱਟ ਹੈ ਮੈਂ ਹੁਣੇ ਅੰਦਰ ਆ ਪਤਾ ਨਹੀਂ ਮੇਰੇ ਮਾਂ ਪਿਓ ਨੂੰ ਹੋ ਕੇ ਗਿਆ ਮਾਂ ਮੇਰੀ ਆਪਣੇ ਪੇਕਿਆਂ ਦੇ ਦਿਵਾਉਣਾ ਚਾਹੁੰਦੀ ਹੈ ਪਿਓ ਮੇਰਾ ਆਪਣੇ ਪੇਕਿਆਂ ਦੇ ਦਿਵਾਉਣਾ ਚਾਹੁੰਦਾ ਮੇਰਾ ਤਾਂ ਕਿਸੇ ਨੂੰ ਖਿਆਲ ਹੀ ਕੋਈ ਨਹੀਂ ਵੀ ਸਾਡੀ ਦੀ ਦੀ ਮਰਜ਼ੀ ਕੇ ਹੁਣ ਕਿਵੇਂ ਮੈਂ ਅੱਬੂ ਨਾਲ ਗੱਲ ਕਰਾਂ ਅੱਬੂ ਨੂੰ ਗੱਲ ਕੀਤੀ ਤਾਂ ਉਸ ਫਾਤੀ ਮੈਨੂੰ ਕੋਟ ਰੱਖਣਾ ਅੰਮੀ ਦਾ ਇਹ ਕੋਨ ਜਿਆ ਮੈਂ ਛਡਾਉਣਾ ਅੰਮੀ ਉਹਦੀ ਬਾਤੀ ਉਹਦਾ ਮੈਂ ਗੱਲ ਕਰ ਲਾਉਣੀ ਆ ਕਿ ਮੈਂ ਅਲੀ ਖਾਨ ਨੂੰ ਪਿਆਰ ਕਰੇਨੀ ਅਲਾ ਸਦਿਆ ਜੇ ਤੇ ਕੀ ਗੱਲ ਹੈ ਓਹ ਤੈਨੂੰ ਗੱਲ ਕਰਨੀ ਆ ਮੂੰ ਬਈ ਮਾਨ ਮੈਂ ਅਜੇ ਤਾਈਂ ਵਲਦਾ ਨਹੀਂ ਦਿੱਤਾ ਜੇ ਛੋਰ ਮੰਜੂ ਅੰਦਾ ਅੱਬਾ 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 ਮੋੜ ਕੀ ਬਣਿਆ ਹੁਣ ਆਇਤਰੀਆ ਦੇ
ਮੈਂ ਤਾਂ ਜਿੱਥੇ ਤੱਕ ਲੱਗਦਾ ਨਾ ਉਹ ਰਿਸ਼ਤਾ ਸਾਨੂੰ ਕਾਹੀ ਨਹੀਂ ਦੇਣ ਲੱਗਾ। ਕਿਉਂ ਨਾ ਦੇਵੇ ਨਾ ਲੱਤਾਂ ਵੜ ਛੋੜ ਸਾ ਲੈ ਕੇ ਵੀ ਖਾਈ ਸਮਝ ਆ ਬਾਬਰੀ ਲਾ ਛੜੀਏ ਜਿਹੜੀ ਲਾ ਛੋੜ ਪਰ ਜਿਹੜੀ ਤੇਰੀ ਭਜਾਈ ਹੈ ਨਾ ਉਹਦੀ ਐਡੀ ਗੇਟ ਜ਼ਮਾਨ ਵਰਦੀ ਹੋਏ ਸਾਨੂੰ ਰਿਸ਼ਤਾ ਦੇਂਦੀ ਉਹ ਸਾਨੂੰ ਦੀ ਜ਼ਬਾਨ ਨਾਲ ਕੀ ਹੈ ਸਾਨੂੰ ਦੀ ਜ਼ਬਾਨ ਨਾਲ ਦਾ ਸਫਾ ਚੜਣੀ ਹੈ ਸਫਾ ਫਿਰ ਮਾਨ ਕੋ ਲੈ ਲੈ ਰਿਸ਼ਤਾ ਉਹ ਤੇ ਮੈਂ ਲੈ ਲੈਂਦਾ ਤੂੰ ਚੁੱਪ ਕੀਤੀ ਕਰ ਮੈਨੂੰ ਪਤਾ ਹੈ ਰਿਸ਼ਤਾ ਕਾ ਨਹੀਂ ਲੱਭਣਾ ਮੈਂ ਇੱਥੇ ਬਵਾਂ ਕਿ ਮੈਂ ਜਾ ਕੇ ਪਾਣੀ ਲਾਵਾਂ ਮੈਂ ਤਾਂ ਨਾ ਝਾੜੇ ਪਾਣੀ ਰਾਣ ਦੇ ਤੂੰ ਪਾਣੀ ਨਹੀਂ ਨਾ ਲੱਭਣਾ ਤੂੰ ਦੋਰਾਂ ਦੀ ਕਾਲਾ ਮੇਰਾ ਪੁੱਤ ਪਾਪੂ ਉਹਨਾਂ ਦੀ ਸੱਤ ਲਾ ਉੱਠੀ ਮੈਂ ਤਾਂ ਢੇਰ ਓਏ ਅਈਆ ਗੱਲ ਇਹ ਮਰਦਾ ਪਿਆ ਕਰੇ ਨਾ ਢੇਰ ਢੇਰ ਤੇ ਤੂੰ ਆ ਛੇਕ ਕੇ ਨਾ ਵਿੱਚ ਬੋਲੀ ਕਰ ਅਸਲਾਮ ਅਲੈਕੁਮ ਵਾਲੈਕੁਮ ਸਲਾਮ ਕੀ ਹਾਲ ਹੈ ਪਰਾਂ ਛੋਰੇ ਹੋਰ ਸੁਣਾਓ ਤਬੀਅਤਾਂ ਸਿਹਤਾਂ ਕਿਵੇਂ ਦੀ ਬਿਮਾਰ ਤਾਂ ਕਿਹ ਨਹੀਂ ਸੀ ਠੀਕ ਠਾਕ ਹੈ ਅੱਲਾ ਦੇ ਸ਼ੁਕਰ ਹੈ ਤੂੰ ਬਾਈ ਇਹ ਗੱਲ ਕਰ ਸਕਦਾ ਬਈ ਹੋਰ ਸੁਣਾਓ ਕਿਵੇਂ ਗੱਲ ਕਰ ਇਹ ਮੈਨੂੰ ਦੱਸ ਪੁੱਛ ਬਈ ਤੈਨੂੰ ਕੋਈ ਨਾ ਪਤਾ ਬਈ ਸਲਮਾ ਕਿਹਨਾਂ ਦੀ ਮੰਗ ਹੈ ਤੇ ਤੁਹਾਨੂੰ ਕੋਈ ਨਹੀਂ ਪਤਾ ਸਲਮਾ ਕਾਹ ਮੰਗੀ ਹੋਈ ਹੈ ਪਹਿਲੇ ਜ਼ਿਆਦਤੀ ਤੁਸਾਂ ਕੀਤੀ ਹੈ ਸਾਡੇ ਨਾਲ ਪਹਿਲੇ ਜ਼ਿਆਦਤੀ ਤੋਂ ਕੀਤੀ ਇਹ ਇਸ ਕਰਾਈ ਹੈ ਜਿਹੜੀ ਆਏ ਬੈਠੀ ਹੈ ਉਹ ਜੀਵਨ ਕਰਾਈ ਹੈ ਜੀਵਨ ਪਹਿਲੀ ਜ਼ਿਆਦਤੀ ਜੀਵਨ ਕਰਾਈ ਜੀਵਨ ਦੀ ਹੋਈ ਤਾਂ ਭੈਣ ਮੇਰਾ ਵਿਰਾ ਹੈ ਤੇ ਜੀਵਨ ਦੀ ਭੈਣ ਹੈ ਉਹ ਗੱਲ ਸੁਣ ਮਲੰਗੀ ਸਾਹਿਬ ਇਹ ਮੈਂ ਤੈਨੂੰ ਅੱਜ ਇੱਕ ਗੱਲ ਦੱਸ ਲੈ ਦੋ ਦੱਸ ਖਬਰਦਾਰ ਉਹਨਾਂ ਦੇ ਬੂਹੇ ਤੇ ਨਾ ਹੋਣ ਲੱਗੀ ਇਸ ਗੱਲ ਵਾਸਤੇ ਉਹ ਤੁਹਾਡਾ ਆਪਣਾ ਘਰ ਹੈ ਬੂਹਾ ਹੋਇਆ ਮੇਰਾ ਉਹ ਆਪਣਾ ਕਿਸੇ ਦੇ ਪਿਓ ਦਾ ਤਾਂ ਹੋਇਆ ਕੋਈ ਨਾ ਤੇ ਮੈਂ ਜਾਮਣਾ ਤੇ ਬਿਲਕੁਲ ਜ਼ਰੂਰ ਜਾਸਾ ਉੱਥੇ ਮੇਰੀ ਬੈਠੀ ਹੈ ਭੈਣ ਅੱਛਾ ਇਹ ਹੋ ਬਾਓ ਗੱਲ ਸੁਣ ਮੇਰਾ ਭਰਾ ਅੱਬਾ ਓਡੀ ਮਾਨ ਕਹਿੰਦਾ ਮਾਨ ਮਾਨ ਉੱਤੇ ਹੁਣ ਲੱਗੀ ਇਸ ਗੱਲ ਵਾਸਤੇ ਸੱਚਾ ਮੈਂ ਵੇਖ ਪੋਤਰ ਬੈਠਾ ਹੈ ਕਿ ਤੂੰ ਵੇਖ ਲੈ ਸੱਚਾ ਮੇਰਾ ਪੋਤਰ ਬੈਠਾ ਹੈ ਵੇਖ ਲੈ ਸੱਚਾ ਮੈਂ ਜੋ ਜੋ ਮਾਨ ਮਾਨ ਬੈਠਾ ਹੈ ਮਾਨ ਤੇਰਾ ਪੋਤਰ ਹਾਂ ਓਏ ਇੱਥੇ ਸਣ ਵਾਲੀ ਕਿਹੜੀ ਗੱਲ ਏ ਸਾਨੂੰ ਪਤਾ ਨਹੀਂ ਉਹ ਸਾਨੂੰ ਪਤਾ ਹੈ ਤੇਰਾ ਪੋਤਰ ਮੁਰ ਦੱਸਣ ਦੀ ਕਿਹੜੀ ਲੋੜ ਹੈ ਮੇਰਾ ਪੁੱਤ ਤੂੰ ਕਿਵੇਂ ਲੈਣਾ ਹੈ ਮੈਂ ਇਹੋ ਤਾਂ ਵੇਖਣਾ ਹੈ ਤੂੰ ਲਾ ਲਾਇਆ ਲਾਇਆ ਜਿਹੜਾ ਉੱਥੇ ਬਰਾਤ ਲੈ ਕੇ ਗਿਆ ਨਾ ਲਾਸ਼ੋਸ ਨਹੀਂ ਹੈ ਲਾਸ਼ਾਂ ਆਣਾ ਤੁਸਾਂ ਪੈਰਾਂ ਤੇ ਜਾਣਾ ਮੰਜੀਆਂ ਤੇ ਨਹੀਂ ਅਸਾਂ ਜੁੜੀਆਂ ਫਾਈਲ ਹੋ ਜਾਣ ਗੁਸਤਾਨ ਬਾਹਰ ਛੱਡ ਤੂੰ ਇਹ ਚਾ ਲੋ ਭਜਾਇ ਤੂੰ ਇਹ ਚਾ ਲੋ ਮੈਂ ਜਾ ਵਾ ਯਾਰ ਚੁੱਪ ਕਰ ਮਾਣੀਆਂ ਨਾਲ ਲੜਨ ਆ ਗੱਭਰੂ ਵੇ ਓ ਯਾਰ ਤੂੰ ਆਪਣਾ ਕਾਲ ਕਾਲ ਪਿਛਾਓ ਠਹਿਰ ਜਾਓ ਹਾਂ ਪਿਛਾ ਓ ਚੁੱਪ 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 ਹੁਣ ਸ਼ੈਤਾਨੀ ਤੋਂ ਬਾਅਦ ਆ ਜਾ ਸ਼ੈਤਾਨ ਤੇ ਤੂੰ ਬੜਿਆ ਖਲਾ ਹੈ ਓਏ ਤੂੰ ਬੜਿਆ ਖਲਾ ਸ਼ੈਤਾਨ ਭਈਆ ਭਈਆ ਤੂੰ ਮਾਨ ਕੇ ਮੇਰਾ ਪੁੱਤਰ ਉਹ ਮੈਂ ਲੈਂਦਾ ਪਿਆ ਉਹਨੂੰ ਉਹ ਤਾਂ ਐਂਦਾ ਹੈ ਤਾਂ ਤੁਸੀਂ ਗੱਭਰੂ ਵੇਖੋ ਮੈਂ ਸਵਾਜ ਲੈ ਕੇ ਲੜੇ ਲਾ ਗਏ ਬਜਾ ਚਾਚੀ ਆ ਤੇ ਉਹ ਪੈਰੋਂ ਪੁੱਛਦਾ ਖਾਤਾ ਨਿਕਲਦਾ ਕੋਈ ਕਿ ਉਹਨੂੰ ਖਾ ਕੰਮ ਸੇ ਕਰ ਬੋਲਦਾ ਨਾ ਦਿੱਤਾ ਉਹ ਛੋਰੇ ਮਰਦਾ ਦੀ ਗੱਲ ਮਰਦਾ ਦੀ ਗੱਲ ਕਿਵੇਂ ਮਰਦਾ ਦੀ ਗੱਲ ਹੈ ਨਾ ਬੋਲਾ ਮੁਰ ਜਾ ਲੈ ਲਗਾ ਨਿਨਾਰ ਮੇਰੀ ਹੈ ਉਹ ਲੈ ਲਓ ਲੈ ਲੈ ਤੈਨੂੰ ਲਾ ਕੇ ਵੀ ਖਾਈ ਸਕਦਾ ਲੈ ਕੇ ਲਿਖਿਆ ਮੈਨੂੰ ਲੈ ਕੇ ਆਖਰੀ ਗੱਲ ਅਸੀਂ ਦੱਸ ਜਾਨੇ ਆ ਮੇਰੇ ਪਿਓ ਨੂੰ ਗੱਲਾਂ ਵੀ ਖਾਏ ਪਾਣੀ ਹੋਣਾ ਤੂੰ ਤਾਂ ਟੱਪ ਗਿਆ ਜਿਹੜਾ ਉਸ ਪਾਸੇ ਗਿਆ ਆਪਣੀ ਲੱਤਾਂ ਤੇ ਨਾ ਉਸੇ ਤੇ ਚਾਚੇ ਨਹੀਂ ਵੇ ਮੈਂ ਸਰਦਾਰ ਕੋਈ ਲੈ ਆਵਣੀ ਹੈ ਤੁਹਾਡੇ ਮਾਨ ਹੱਕ ਹੱਕ ਦੀ ਫੇਰੀ ਖੁੱਟਣੀ ਨਹੀਂ ਚੁੱਪ ਕਰ ਜਾ ਮੈਂ ਕੀ ਸੁਣਦਾ ਆ ਚੁੱਪ ਕਰਕੇ ਬਾਹਰ ਚੁੱਪ ਕਰ ਗੱਲ ਸੁਣੋ ਬਾਅਦ ਵਿੱਚ ਮੈਂ ਇਕੱਲਾ ਕਿਉਂ ਆਇਆ ਇਸ ਗੱਲੋਂ ਮੈਂ ਆਇਆ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਬਰਾਦਰੀਆਂ ਖਾਨਦਾਨ ਆ ਸੋਚ ਲਓ
सोच लो मैं पहले मंगी हुई है। ए मैं मंगी है तो मैं ही पर नाक ला। ओ मैं सोचियो ए। हां अच्छा कर खा पीली ला। मैं सोचियो ए। अच्छा तान अच्छा एक गल यार। ओए तू बकवास ना कर मेरे नाल। मैं हुन चाची आई तक बोल गया जेडी का तू आके साडे घर कीती है। साडे घर की साडी आ तो साडी गल से। ओ खला वेला छोरा। मैं रिश्ते ला। इना किला जो तेल के नो निकलने विशाल भावे कोज कर ले। ओ बड़ा आंदा मेनू आ मान मेरा पुत्र। ओ मेनू दस सो मेन कोई नहीं पता। ओ मैं कालू तलाक दिवा छोड़ा मोड़ की करे से तो दे भी लेके आ जावा निक्की। अच्छा मोड़ करे से की तू। अच्छा ये गल। हां अब चुप। हला हुन मोड़ कर नहीं दू तू ही नहीं। तू जा अच्छा चाप दे। ये नहीं तो सब बजे आवे। तू चुप कर खा। लेके बैठे। चुप कर अच्छा हल बजे आवे। साडे कुछ नन्ना कदी नु बोलिए खबरदार मेरे को। बोल तेरी बोल गई है। की बोल तो गई है। अब्बा किधर आ गया। ओ रानी नहीं सी। अब्बा साडे के बन से गया हुन भला। पता नहीं अली खान ही मने सी के ना मने सी क्योंकि मैं अली खान के अलावा किसी दी भी नहीं होना चाहती। सलमा की होई ए मेरे अल देख के ना की होई की होई अली तू मन प्यार करे ना। एक पूछने वाली गल इस गल तो रोंदी बैठी तो तू मेरे ना शादी करे सना तो मैं तो नगे भी आके मैं तेरे ना शादी करना यार ये क्यों जी गल्ला करदी बैठी सलमा तू बोल अली तू मैं लाया था क्यों के होया के मैं दस तुसे के होया अम्मी अबू मेरा रिश्ता अम्मी आदी भी पेके दे रोवे बुआ दा मेरे पेके दे रोवे लेकिन मैं तेरी प्यार करे नहीं आ नहीं मैं आप इसे कॉल ते बताऊं मैं ना कि मैं अपने घर दे मना लवा पर मेरे ख्याल च हुन मैं तेरी ये हालत नहीं देख सकदा। सलमा मेरी गल सुने ना अगे तो मैं इसे गल इंतजार चाहूँ भाई मेरा माँ प्यो मन जाए पर हुण मंदा या नहीं मंदा मैनू इस गल नाल कोई फर्क नहीं है बस चल तू मेरे नाल। अली खान मैं लाया जा। मैं पूरी जिंदगी तेरा हमेशा साथ देसा तू मेरे नाल वादा कर। मैं तेरे नाल वादा करनी हां मैं तेरा जिंदगी भर दा साथ देसा कदी भी तेन ना छाड़ के वैसे बस अली मैं हुण फैसला कर लिया मैं तेनू इ रोंदे नहीं देख सकदा चल तू मेरे नाल। चल अगर तेरा माँ प्यो नहीं ना मंदा तो कोई गल नहीं असि निकाह करके नाले मैं तेने एक होर गल दस छड़ा। हाँ। मैं तेनू निकाह करके तेरे घर छड़ देना। नहीं तू मैनू अपने नाल रखना। मेरी गल तो सुन मन्नी कर गल नू इस गल दे विच ना तेरे माँ प्यो दी इज्जत भी रह जासी मेरे माँ प्यो दी भी रह जासी ते उसनू इस गल उन्होंने इस गल दा एहसास भी हो जासी कि अगर असी दीदे कोल पुछ लैंदे ते चंगी गल आई ना। मैं नहीं चाहुंदा कि तेरे घर दी इज्जत खराब हो। तू भी उतां ही रहवीं ना। मैं तेन छोड़ के जासा मुड़ जस्टम तेरे तू नौकरी ते वाग जासे ना। नहीं नहीं मैं इथे तेरे को तू नौकरी ते आवे मैं नाल लेके जावे। मैं तेन कहना मैं तेन छाड़ के जासा पर मैं तेरे मां प्यो दी मर्जी नाल मोड़ा सा तेन रुखसती करके ले आ जासा तेरी। ठीक है ठीक है पर हुन फिलहाल निकाह करना जरूरी है। ठीक है चल मैं तेन इंजे नहीं छाड़ सकदा चल आ जा। चलो खानो चलो खान ठीक है गल ये कि अगर तो हूँ तई मैं रहा लिहाज तेरी माँ का जो पिछला खानदान है ना मेरे ना जो कुछ किया मैं सुनता रहा बर्दाश्त करता रहा मैं किसी ने कई गल नहीं की। अबू इस बार तो मैं तो गल करनी है अज पूरा खानदान मेरे खानदान लगा गया उस जाके मेरे प्यो की बेइज्जती की ने सारे की बेइज्जती की। अबू जी इस बारे तो मैं तुम्हारे गल कर रही हूं। गल मैं पता नहीं करता तेरी मेरी गल तो सुनना मैं तेरा रिश्ता करूंगा शहजाद नाल उन्होंने भी लग सिंगी सुर मुझे बस अबू जी अम्मी चाहती है कि उन्होंने खानदान में रिश्ता हो ये तो हो ही नहीं ना सकता तुसी चाहते तुम्हारे खानदान में होवे। हां बस तुम्हें मेरा तो ख्याल कोई नहीं भी मेरी दीदी मर्जी के एक दिया ओदी भी ख्वाहिश है तो तुम्हें कोई ख्याल कोई नहीं कभी पूछे ने मेरी दीदी तेरे दिल की कोई ख्वाहिश है तो संदास चा
ਅੰਮੀ ਆਪਣੀ ਮਰਜ਼ੀ ਮੇਰੇ ਤੇ ਥੋਪੈਂਦੀ ਤੁਸੀਂ ਆਪਣੀ ਮਰਜ਼ੀ ਮੇਰੇ ਤੇ ਥੋਪੈਂਦੇ ਹੋ ਮਿਰਦੀ ਇਸੇ ਕਿਹੜੀ ਗੱਲ ਸਾਨੂੰ ਤਾਂ ਪਤਾ ਹੋਵੇ ਅਸਾਂ ਆਪਣੀ ਮਰਜ਼ੀ ਦੀ ਸ਼ਾਦੀ ਕਰਨੀ ਇਸ ਤੋਂ ਤੇ ਨਾ ਦੇ ਪਿਆ ਔਰ ਇਹ ਮੈਂ ਕੰਮ ਲਿਆ ਜਿਹੜੀ ਤੁਹਾਡੀ ਇੱਜ਼ਤ ਦਾ ਖਿਆਲ ਕਰੇ ਨਹੀਂ ਤੁਹਾਨੂੰ ਮੇਰਾ ਕੋਈ ਨਹੀਂ ਨਾ ਨਾ ਤੂੰ ਤਾਂ ਸਿਆਣੀ ਹੈ ਜਿਹੜੇ ਸਾਡੀ ਇੱਜ਼ਤ ਦਾ ਖਿਆਲ ਕਰਨੀ ਕਮਲੀ ਥੋੜੀ ਹੈ ਨਹੀਂ ਤੇ ਅੱਛਾ ਭਾਈ ਦੱਸ ਤੇਰੀ ਕੀ ਮਰਜ਼ੀ पोत्र ਨਜ਼ੀਰੇ ਦਾ ਉਹ ਜਿਹੜਾ ਸ਼ਹਿਰ ਵਿੱਚ ਪੜਦਾ ਹਾਂ ਸ਼ਹਿਰ ਵਿੱਚ ਪੜਦਾ ਅਬੂ ਜੀ ਪੜਦਾ ਨਹੀਂ ਹੁੰਦੀ ਨੌਕਰੀ ਵੀ ਲੱਗ ਗਈ ਹੈ ਤੇ ਅਬੂ ਜੀ ਅੱਜ ਪਤਾ ਤੁਹਾਨੂੰ ਮੈਂ ਨਿਕਾਲ ਦਾ ਕਰਨ ਜਾਂਦੀ ਪਈ ਹਾਂ ਪਤਾ ਨਹੀਂ ਮੈਂ ਕੀ ਸੋਚ ਕੇ ਪਿੱਛੇ ਹਟੀ ਆ ਮੈਂ ਤੇ ਰੱਖ ਕੇ ਚੌਟ ਮਾਨੀ ਹੈ ਅਬੂ ਜੀ ਸੇ ਫਰ ਤਾਂ ਤੁਹਾਡੇ ਕੋਲ ਪਿੱਛੇ ਹਟੀ ਆ ਕਿ ਮੇਰੇ ਮਾਂ ਪਿਓ ਬੜੀ ਇੱਜ਼ਤ ਸਾਡੀ ਬਣਾਉਂਆ ਮੋਟੂ ਤਾਂ ਜਿਹੜਾ ਜਾ ਕੇ ਨਿਕਾਹ ਉਸ ਨਾਲ ਕਰੂਆ ਤੂੰ ਅਬੂ ਜੀ ਕੀਤਾ ਤਾਂ ਨਹੀਂ ਹੈ ਨਾ ਤੁਹਾਨੂੰ ਤਾਂ ਸਮਝ ਦੇ ਪਾਰੂ ਆਈ ਹੈ ਤਾਂ ਕਿ ਤੁਸੀਂ ਰਲ ਕੇ ਮੇਰਾ ਨਿਕਾਹ ਕਰਾਓ ਚਾਬੂ ਜੀ ਨਾ ਮੈਂ ਤੁਹਾਡੇ ਖਾਨਦਾਨ ਦੀ ਸ਼ਾਦੀ ਕਰਨਾ ਚਾਹਨੀ ਆ ਨਾ ਅੰਮੀ ਦੇ ਮੈਂ ਅਲੀ ਖਾਨ ਨੂੰ ਪਿਆਰ ਕਰਦੇ ਨਹੀਂ ਅਬੂ ਜੀ ਚੰਗੀ ਰਹੀ ਜੇ ਥੋੜਾ ਜਿਹਾ ਮੈਨੂੰ ਪਿਆਰ ਕਰੇਂਦੇ ਨਾ ਅਬੂ ਜੀ ਮੇਰਾ ਅਲੀ ਖਾਨ ਨਾਲ ਨਿਕਾਹ ਕਰੋ ਜਾ ਚੁੱਪ ਕਰੋ ਰੋ ਨੇ ਡੁਲਕੀ ਜਾਂਦੀ ਕੀ ਨੌਕਰੀ ਹੁੰਦੀ ਛੋਟੀ ਉਹ ਬੈਂਕ ਵਿੱਚ ਕਰਦਾ ਨੌਕਰੀ ਵਲ ਤਾਂ ਤਨਖਾਹ ਇਸੂ ਹਾਂ ਤਨਖਾਹ ਸਹੀ ਹੈ 25,000 ਅੱਛੇ ਘਰ ਦਾ ਕੋਈ ਨਹੀਂ ਭੁੱਖਾ ਪਤਾ ਹੈ ਮੈਨੂੰ ਸੀਰੇ ਦਾ ਸਾਰਾ ਪਤਾ ਹੈ ਉਹਨੇ ਛੋਹਰ ਦਾ ਡੀ ਸੋਰ ਮੈਨ ਕਾਈ ਨਹੀਂ ਉਹ ਤਾਂ ਚੰਗਾ ਬੰਦਾ ਅਬੂ ਜੀ ਉਹ ਮੇਰੇ ਜ਼ਿੰਦਗੀ ਭਰ ਦਾ ਸਾਥ ਦੇਵਣਾ ਚਾਹੁੰਦਾ ਮੈਨੂੰ ਬਹੁਤ ਪਿਆਰ ਕਰੇਂਦਾ ਤੇ ਅਬੂ ਜੀ ਇਹ ਜੇ ਤੂੰ ਬਾਹਰ ਸਹੇਲੀ ਹਲ ਜਾਂਦੀ ਹੈ ਤੂੰ ਉੱਧਰ ਜਾਂਦੀ ਹੈ ਹਾਂਜੀ ਅਬੂ ਰੱਖ ਕੇ ਚਾਟ ਮਾਰਨੀ ਅਬੂ ਜੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਤਾਂ ਤੇ ਟਕਰਦੀ ਹੈ ਕੋਸ਼ਿਸ਼ ਕੀਤੀ ਹੈ ਅਬੂ ਜੀ ਦੱਸ ਲੈ ਸਕੀ ਮੈਂ ਸਾਰੀ ਜ਼ਿੰਦਗੀ ਬੀਵੀ ਨਾਲ ਸੋਖਾ ਹੈ ਤੂੰ ਗੱਲ ਧੀ ਦੇ ਤੋ ਵੀ ਅੱਗਾ ਪਿਆਰ ਕੀਤਾ ਅਬੂ ਜੀ ਮੈਂ ਤੁਹਾਨੂੰ ਦੱਸ ਛੱਡਿਆ ਨਾ ਕੋਈ ਗਲਤ ਕਦਮ ਤਾਂ ਨਹੀਂ ਉਠਾਇਆ ਸੋਚਿਆ ਹੀ ਗਲਤ ਕਦਮ ਉਠਾਉਣ ਦੇ ਬਾਰੇ ਵਾ ਤੁਹਾਡਾ ਚੁੱਪ ਕਰ ਹੁਣ ਵਾ ਤੁਹਾਡਾ ਖਿਆਲ ਆਇਆ ਅਬੂ ਜੀ ਮੇਰਾ ਅਬੂ ਸਾਰਿਆਂ ਦਾ ਕੋ ਨਜ਼ਰਾਂ ਝੁਕਾ ਕੇ ਤੁਸੀਂ ਅਬੂ ਜੀ ਸ਼ੁਕਰ ਹੈ ਵੀ ਖਿਆਲ ਆ ਗਏ ਮੰਨਾ ਕਿ ਦੀ ਅੰਤ ਹੀ ਵਜੇ ਖਿਆਲ ਵੀ ਨਹੀਂ ਆਇਆ ਤਾਂ ਬਸ ਕਰ ਕਹਿ ਲੋ ਰੋਣ ਦੀ ਹੋਰ ਕਿਹੜੀਆਂ ਲੜਾਈਆਂ ਐਵੇਂ ਤੇਰੇ ਪਿੱਛੇ ਹੀ ਦੁੱਧ ਸਿਰ ਮਾਰਦੇ ਵਧੇ ਤੁਸੀਂ ਇੱਕ ਦਫ਼ਾ ਤਾਂ ਮੇਰੇ ਕੋਲ ਪੁੱਛ ਲੈਂਦੇ ਤਾਂ ਤੁਹਾਡੀ ਨਾ ਇੱਧੇ ਲੜਾਈਆਂ ਹੋਣੀਆਂ ਤੇ ਨਾ ਉੱਧੇ ਲੜਾਈਆਂ ਕਿਹ ਐਚ ਕੌਣ ਪੁੱਛਦੇ ਮੇਰੀ ਦੀ ਕੌਣ ਪੁੱਛਦਾ ਐਡਾ ਐਡਵਾਂਸ ਅਸੀਂ ਕੋਈ ਨਹੀਂ ਸੇ ਸੀ ਉਸ ਜ਼ਮਾਨੇ ਦੇ ਦਿੱਤੇ ਜਿਹੜਾ ਤੇਰੇ ਖਿਆਲ ਵਿੱਚ ਸ਼ਹਿਰਾਂ ਦਾ ਦੌਰ ਇਹਨਾਂ ਦਾ ਮਾਹੌਲ ਹੈ ਉਹ ਕੋਈ ਨਹੀਂ ਇੱਥੇ ਅਸਾਂ ਫੈਸਲੇ ਕਰਨੇ ਹੁੰਦੇ ਨੇ ਕੰਜਰਾਂ ਤੋਰ ਮੁੜ ਤੇਰੀ ਮਾਂ ਚਲੀ ਪਤਾ ਨਹੀਂ ਉਹ ਕੀ ਕਰ ਸੀ ਗਈ ਅਬੂ ਜੀ ਅਲੀ ਖਾਨ ਨੂੰ ਰਲਾ ਨਾ ਲਵੀਏ ਚੁੱਪ ਕਰ ਅਲੀ ਖਾਨ ਨੂੰ ਰਲਾ ਨਾ ਲਵੀਏ ਅਲੀ ਖਾਨ ਪਤਾ ਨਹੀਂ ਤੇਰੀ ਮਾਂ ਮੰਨਸੀ ਨਾ ਮੰਨਸੀ ਅਬੂ ਜੀ ਤੁਸੀਂ ਅੰਮੀ ਨਾਲ ਗੱਲ ਕੀਤੀ ਤਾਂ ਅੰਮੀ ਮੰਨ ਜਾ ਸੀ ਬਹੁਤ ਨਜਾਇਜ਼ ਫਾਇਦਾ ਉਠਾਇਆ ਮੇਰੇ ਲੂਰ ਦਾ ਬਹੁਤ ਨਜਾਇਜ਼ ਫਾਇਦਾ ਉਠਾਇਆ ਜਿਤਨਾ ਮੈਂ ਤੈਨੂੰ ਪਿਆਰ ਦਿੱਤਾ ਹੈ ਨਾ ਮੈਂ ਕਦੀ ਸੋਚਿਆ ਨਾ ਤੂੰ ਇੰਝ ਕਰ ਸਕੇ ਟੋਰ ਹੁਣ ਅਬੂ ਜੀ ਕੋਈ ਨਜਾਇਜ਼ ਫਾਇਦਾ ਨਹੀਂ ਉਠਾਇਆ ਉਹ ਨਜਾਇਜ਼ ਫਾਇਦਾ ਨਹੀਂ ਉਠਾਇਆ ਸਾਡੀ ਬੋਰਡ ਸੱਚੀ ਹੈ ਸ਼ੁਕਰ ਹੈ ਅਲੀ ਸਿਰ ਨਾਨ ਪੱਟੇ ਤੇਰੇ ਪਿੱਛੇ ਹੀ ਦੁਆਦੂ ਬੰਦੇ ਮਾਰਨ ਨੂੰ ਤਿਆਰ ਹਨ ਤੇ ਜਨਾ ਇੰਨੀ ਮਾਂ ਨੂੰ ਮੈਂ ਖਪਦਾ ਰਿਹਾ ਘਰ ਤੋਂ ਬਾਹਰ ਨਾ ਨਿਕਲਣ ਦਿੱਤਾ ਕਰ ਇਹ ਜਿਹੜੀ ਸਹੇਲੀ ਵੱਲ ਜਾਂਦੀ ਹੈ ਇਹਦਾ ਪਿੱਛਾ ਤਾਂ ਕੀਤਾ ਕਰ ਬਈ ਜਾਂਦੀ ਕਿਤੇ ਪਤਾ ਨਹੀਂ ਅੱਜ ਦੂਆ ਦੇ ਇਸ਼ੋ ਦੀ ਮੇਰੀ ਧੀ ਦੇ ਕਿਵੇਂ ਗੁਜ਼ਾਰਾ ਹੁੰਦਾ ਪਿਆ ਉਸ ਤੇ ਹੁਣ ਜੇ ਇੰਨੇ ਪਰੇਸ਼ਾਨ ਮੈਂ ਤੈਨੂੰ ਵੇਖੀ ਰੱਖਣਾ ਤੇ ਮੈਂ ਰੁੱਸ ਕੇ ਕੋਈ ਨਹੀਂ ਆਵਣਾ ਕੋਈ ਨਹੀਂ ਮੇਰਾ ਵੀਰਾ ਇੰਨੇ ਬਸ ਛੇਰ ਪਰ ਪਰੇਸ਼ਾਨ ਬੈਠੀ ਆ ਪਤਾ ਨਹੀਂ ਸ਼ੋਦੀ ਦਾ ਕਿਵੇਂ ਗੁਜ਼ਾਰਾ ਕਦੀ ਹੁਣ ਤਾਂ ਜੇ ਆਟਾ ਗੁੰਨਣਾ ਹੀ ਕੋਈ ਨਾ ਆਉਂਦਾ ਉਸ ਵਾਸਤੇ ਪਰੇਸ਼ਾਨ ਆ ਪਤਾ ਨਹੀਂ ਕੀ ਹਾਲਾਤ ਨੇ ਘਰ ਦੇ ਤੇ ਕਿਵੇਂ ਵਧੀ ਹੋ ਸੀ ਬਾਲੜੀ ਉੱਤੋਂ ਆਏ ਵੇਦਾ ਪਿਆ ਤ੍ਰੀਆ ਦੇ ਬਾਰਿਸ਼ ਲੱਗੀ ਹੋਈ ਹੈ ਜੱਖੜ ਬਣੇ ਹੋਏ ਨੇ ਨਹੀਂ ਮੇਰੀ ਭੈਣ ਜਦੋਂ ਕੁਣੀ ਆਈ ਹੈ ਮੈਨੂੰ ਤਾਂ ਪਰੇਸ਼ਾਨ ਹੀ ਨਜ਼ਰ ਆਈ ਹੈ
और मेरा भीरा अज इन्हों के घर दियाँ जवान बैठे हुए उन्होंने मावं दिन नींद उड़ वहीं उन्होंने सुकून मुक वहींद सचा तो इतने होया पुत्र दी तो इतने का ही नहीं तो मान जो उस नसा चमदियाँ तो कौन वेदी पई उन्होंने फिक्र आँगी तो मुड़ रोवने केड़े आन मेरा भीरा वो तीनों गलों तो खुश होया हर वे ताड़ी वजद रहा गारे तो हर वे कड़कार पे रहे सही आँगी बैठी आली है गलत नहीं आँगी बैठी और नहीं सही है जी याद आमदिया ने मैं नहीं आता पर वो वेखे ना ओदी आकड़ कित्थे आई भला कदी घरू रुस गया भी मर्दा दी आकड़ मेरा भीरा मुक्की उल्टा वधदी है मान कमला है तो कमली कोई नहीं तो पता नहीं जवान बैठी असि सिर्फ मौका देनिया मर्दा नु सिर ते चढ़न दा रुस के घरू चलो पर बदतमीजी दी भी अखीर कर दी तीस खुदा उस दी अजी जबान दी लोई लाई है ना के मुंडू रुकण वाले पासे नहीं हम नहीं लड़के आ भी गया से तो ना उस पिछु को फोन किया है ना उस कोई मैं क्या मगरू आ जासी बेचारो लड़के जो आ गया है वकील पे आंदा है भाई 50-60 हज़ार रुपया खर्चा होना ने तो करो चाहते भाई केस में चंगा पक्का करके लड़सा 6 महीने तैं जमानत ही काई ना उसे ना खर्चे दे के जासी केस क्या आ करते पाया खर्चे दा केस मानते तलाक दा करूं है और क्या केस क्या तलाक कहंदी तेरी और कहंदी मेरा बिरा दिमाग ठीक है तेरा जवान मेरी धी है मेरा जड़ते कह तो ना आखे मैं तलाक लेनी ओ उस कुत्ते ने देखे ही साडे को तो मैं मत देवण कर दो देड़े तोड़े बुआ ते आई तो तुसी खर्चे दा ते तुसी तलाका ने केस कीती खले मेरी बहन कमाल ले कीती खले मेरा बिरा साडे मुंह तो जड़ी कार कीती पक्का मेरा सेरे मैनु कदा और दा परनाम नहीं मैं तो पूछना ही गवारा ना कीता के तेरा मैं केस करेंदा पे बस किदे कीता पहलू तेरे को पूछना हाई तो ता असि सलाह तो बनाई बदरा वकील को पूछिए सारी गल बात हो डेड़ी बोर्ड वकील दी नमक आई है तलाक लेनी तो ना मैं यो दबुए ते जावणा मैं मां ना तन कोनु करना मैं जावणा ही कोई बस हां सही गल करेंदी बैठी की हो गई बस मैं नहीं जानदा अम्मी सलमा क्या हाल है मेरी दी सना पसे एक गल करन दे गल इथे के ही करनी गल्ला मुक गई हुई हैं जेडियां गल्ला तेरीयां ते साडियां उसने मुक गई हैं की तू गल करूं आपा ते की करूं हां जी अम्मा किवें हालत अपनी कीती वडी कोई नु मुंह धोंदी कोई ना इना ने कर गल मैं ते ना गल कर मैं तेरे नाल काई नहीं करनी ते ना के बैठ जा मैं तेरा जरूरी गल करना है एक मिनट गल सुने ना ऐ धीरे धीरे कसम है हट के बैठ जा गल सुन अम्मा अच्छा तो आलिया अच्छा बैठ जा अच्छा बैठ जा आखरी गल तो पहली गल भी ई आउणी है जेड़ी तो करनी बिनावा मेरा वकील कर ले करेंदे पे तलाक का केस करेंदे पे तलाक दऊ ने अगले तो मैं और काई गल कोई नहीं सुननी तुसी वेख रे जवे कर जेड़े फूल केरने नहीं अगे सारे ने पता है तेरे मुंह च चोण फूल किरदे ने हां तलाक लेनी है मित्र लेनी है क्योंकि हुन बर्दाश्त दी जेड़ा ना हद हो गई है चंगा नहीं लगदा मैं तेनु नफरत हो गई तकलीफ होंगी माफी नाले तेरे ना गल करना है बेटा मैं तेरे नाल काई नहीं करनी मैं दी अरे बस कर अभी एक दफा तक सुन लो बुड्ढी का मैं आंखे ना मेरी दी और देख ना मेरे सुन दी पईया तेरे मुंह ते चन लगा खाला ओ देखना मुंह बोल अगर जेड़ी गल करनी है मेरे को नहीं देखना नहीं देखना कोई कोई नहीं देखना त्राई बारी तलाक भी होंदी ते त्राई बारी हिक्का गल भी होंदी जेड़ी करनी है कर मैं सुन दी ते कान मेरे तेरे आ बोनी तलाक ते लफ्ज़ आ गए तलाक ते गजर मूली नु बनाई दी चलो और वे रोज दी कुत्तो खानी नालो बेहतर एक बार जान छोड़ जावे तो चल एक दफा तो मेरे लोग समझ आई ना मेरे पेके बुए ते बैठ के मेरे नाल बदतमीजी ना कर बदतमीजी नहीं तेरे पियो दा बुआ ये तेरा बुआ नहीं जित्थू थुड्डे मार के मेनू कढ़ सकते मैं अपना हक देंदा पर मेरे पे हक केड़ा तुसी करो तो हक असी करिए तो बगैरती तुसी करो तो प्यार ते असी करिए तसी जज्बाती ते वाशियां औरता जेडी तोडे हत्थी पै जानी है साडा हक साडा प्यार किथे गया आज तो जुबान सारी जिंदगी लिता रे टक्के मैं तेरा बनाया की मेरी दास तो सही अगली माफ नहीं का जुर्म ने सजा मिलनी भी के तैनू प्यार कीता अच्छा बस कर असि जरूरी गल करन आए हां तेरे नाल मैंने पता होता ना किस प्यार दी एडी सजा मिलदे ओड़ी तो मैं जिंदगी तक ना विसनी अम्मी एक दा तब बुदी गल सुन लो सारी सच्ची मैं मुंह कोई नहीं पड़ होया बोले बोल हम पूछता
ਨਹੀਂ ਪੁੱਛੇ ਤਾਂ ਸਾਰੇ ਜ਼ਿੰਦਗੀ ਅਕਸਰ ਦਾ ਬੋਲਦਾ ਹੀ ਰਹਿੰਦਾ ਕਿਉਂਕਿ ਤੂੰ ਹੱਕ ਮੁਕਾ ਛੱਡਿਓ ਹਨ ਪਿਆਰ ਵਾਲੇ ਕਈ ਪੁੱਛੇ ਹੱਕ ਦੇ ਮੁੱਕੇ ਸਮਝ ਆਈ ਨਾ ਇਹ ਤੂੰ ਹੱਕ ਗੱਲ ਗੱਲ ਤੇ ਚਾਲ ਹੀ ਨਹੀਂ ਤੇ ਦੇ ਛੋੜ ਦੇ ਹਾਂ ਚਾਲ ਹੀ ਨਹੀਂ ਤੇ ਦੇ ਛੋੜ ਦੇ ਓਕੇ ਅਸੀਂ ਐਵੇਂ ਬੇਵਕੂਫਾਂ ਵਾਂਗ ਲੜਦੇ ਵਧਦੇ ਹਾਂ ਅਸੀਂ ਹਾਂ ਹੀ ਚੱਗਣਾ ਦੋਵਾਂ ਜਣੇ ਕੀ ਹੋਇਆ ਸਾਨੂੰ ਵੱਲ ਹੀ ਕੋਈ ਨਹੀਂ ਹੋਇਆ ਮਾਂ ਪਿਓ ਬਣਨ ਦਾ ਮਾਂ ਪਿਓ ਬਣਨ ਵਾਸਤੇ ਵੀ ਵੱਲ ਹੁੰਦਾ ਹਾਂ ਹੁੰਦਾ ਇੱਕ ਚੱਜ ਹੁੰਦਾ ਅਸਾਂ ਦੋਵਾਂ 'ਚ ਕੋਈ ਨਹੀਂ ਚਗਲਾ ਹਰ ਲੜਦੇ ਰਹਿੰਦੇ ਆ ਲੜਦੇ ਰਹਿੰਦੇ ਆ ਕਿਸੇ ਗੱਲ ਦਾ ਸਾਨੂੰ ਕੋਈ ਅਸਰ ਨਹੀਂ ਮੇਨ ਪੁਆਇੰਟ ਤੇ ਆ ਇੰਨੇ ਲੰਮੀਆਂ ਨਾ ਛੇੜ ਬਾਇ ਕੇ ਕਦੀ ਸੋਚੀ ਸਾਡੀ ਧੀ ਕਿਹੜੀ ਗੱਲ ਤੋਂ ਖੁਸ਼ ਹੁੰਦੀ ਜਿਹਲੇ ਵੀ ਕਿਵੇਂ ਖੁਸ਼ ਹੁੰਦੀ ਰੋਂਦੀ ਵਧੀ ਹੁੰਦੀ ਕਿਉਂਕਿ ਤੇ ਸੋਚਿਆ ਕਰ ਨਾ ਸੋਚ ਲਿਆ ਨਾ ਆ ਗਿਆ ਸਾਹ ਸੋਚ ਜਮ ਜਾਵੇ ਨਾ ਪਿਓ ਦੀਆਂ ਨਜ਼ਰਾਂ ਤੇ ਆਕੜ ਝੁੱਕ ਵੈਂਦੀ ਆ ਲਾ ਝੁੱਕ ਗਈ ਝੁੱਕੀ ਤਾਂ ਹੈ ਬੈਠਾ ਯਾਰ ਐਵੇਂ ਥੋੜੀ ਆਉਣਾ ਤੇਰੇ ਬੂਤ ਤੂੰ ਦੱਸ ਮੇਰੀ ਦੀ ਇਹਦੀ ਆਦਤ ਜਲੇਬੀ ਯਾਰ ਗੋਲ ਮੋਲ ਗੱਲ ਨੂੰ ਘੁਮਾਈ ਰੱਖਿਆ ਤੂੰ ਕਈ ਗੱਲ ਕਰਕੇ ਇਹ ਗੱਲ ਤਾਂ ਕਿਹਾ ਜ਼ਰੂਰੀ ਕੰਮ ਹੀ ਨੇ ਮੇਰੇ ਨਾਲ ਆਲੀਆ ਜਿਹੜਾ ਅਸੀਂ ਸੋਚੀ ਵਧਿਆ ਹੈ ਉਹ ਨਹੀਂ ਹੋ ਸਕਦਾ ਇਹਦਾ ਆਪਣੇ ਖਾਨਦਾਨ ਵਿੱਚ ਰਿਸ਼ਤਾ ਨਹੀਂ ਕਰਦਾ ਕਿਉਂਕਿ ਇਹ ਹੋਇਆ ਇਹ ਉਹ ਨਸੀਰਾ ਨਹੀਂ ਹਾਂ ਉਹਦੇ ਛੁਆਰੇ ਲਈ ਨਾਲ ਪਿਆਰ ਕਰਦੀ ਹੈ ਮੇਰਾ ਪੁੱਤਰ ਪਤਾ ਕੀ ਹੈ ਚੰਗਾ ਡਰ ਮੋੜ ਸਾਡਾ ਤੋਂ ਵੀ ਪੂਰਾ ਕੀਤਾ ਮਾਂ ਪਿਓ ਵਾਸਤੇ ਨਾ ਪਹਿਲੇ ਹੁੰਦੇ ਤਾਂ ਆਪਣੇ ਪੇਕੇ ਹੀ ਹੈ ਉਸ ਆਪਣੇ ਪੇਕੇ ਨੂੰ ਦਿੱਤਾ ਮੈਂ ਆਪਣੇ ਨੂੰ ਦਿੱਤਾ ਇਹ ਸੱਚ ਹੈ ਕਿ ਸਾਡੀ ਗਲਤੀ ਅਸੀਂ ਤੇਰੀ ਖੁਆਇਸ਼ ਤਾਂ ਪੁੱਛਣਾ ਹੀ ਭੁੱਲ ਗਏ ਆਸਤੇ ਤੇਰੇ ਕੋਲ ਤਾਂ ਪੁੱਛੇ ਨਾ ਕਿ ਤੂੰ ਕੀ ਚਾਹੁੰਦੀ ਹੈ ਤੇਰੇ ਕੀ ਦਿਲ ਵਿੱਚ ਅੰਮੀ ਤੁਹਾਨੂੰ ਪਤਾ ਮੈਂ ਨਾ ਨਿਕਾਹ ਕਰਨ ਜਾਂਦੀ ਪਈ ਆ ਵੱਧ ਮੇਰੇ ਨਿਕਾਹ ਕਰਨ ਜਾਂਦੀ ਪਈ ਆ ਅੰਮੀ ਕੀਤਾ ਨਹੀਂ ਨਿਕਾਹ ਤੂੰ ਸੋਚਿਆ ਹੀ ਕਿਵੇਂ ਕਿ ਸਾਡੇ ਬਗੈਰ ਤੂੰ ਐਡਾ ਵੱਡਾ ਫੈਸਲਾ ਲਈ ਸੀ ਅੰਮੀ ਸਾਡੇ ਅਰਮਾਨਾਂ ਤੇ ਪਾਣੀ ਪੈਂਦੀ ਪਈ ਆ ਅੰਮੀ ਇਤਨੇ ਰੋਲੇ ਵੇਖ ਕੇ ਤੈਨੂੰ ਪਤਾ ਤੇਰੀ ਸ਼ਾਦੀ ਕਰਨ ਮੈਂ ਕੀ ਸੋਚਿਆ ਅਬੂ ਜੀ ਨਿਕਾਹ ਕੀਤਾ ਤਾਂ ਨਹੀਂ ਹੈ ਨਾ ਮੈਂ ਤਾਂ 385 ਟਰੈਕਟਰ ਹੀ ਵੇਚਣ ਕਰਨ ਤਿਆਰ ਹਾਂ ਸਾਰਾ ਕੋਈ ਤੇਰੇ ਘਰ ਜੋੜ ਕੇ ਰੱਖਿਆ ਤੇ ਤੂੰ ਐਵੇਂ ਨਿਕਾਹ ਕਰਨ ਜਾਂਦੇ ਪਈਆਂ ਵਾਹ ਮੈਂ ਹੱਟ ਆਈ ਹਾਂ ਪਿੱਛੇ ਮੈਂ ਕਿ ਮੈਂ ਆਪਣੇ ਮਾਂ ਪਿਓ ਦੀ ਇੱਜ਼ਤ ਨਹੀਂ ਖਰਾਬ ਕਰਨੀ ਤੇ ਕਿਸੇ ਦੀ ਨਜ਼ਰ 'ਚ ਮਾਂ ਪਿਓ ਨੂੰ ਨਹੀਂ ਝੁਕਣ ਦੇਣਾ ਹੁਣ ਮੇਰੀ ਸੁਣ ਇਹ ਤਾਂ ਜੀਵਨ ਬਿਰਾ ਔਰਾਂ ਨੂੰ ਜਾਂ ਮਲੰਗੀ ਔਰਾਂ ਨੂੰ ਪਤਾ ਲੱਗ ਗਿਆ ਤਾਂ ਰੋਲਾ ਪਾ ਜਾ ਕਾਹਨੇ ਲੋੜ ਕਿਸੇ ਨੂੰ ਦੱਸਣ ਦੀ ਧੀ ਸਾਡੀ ਉਹਨਾਂ ਦੀ ਨਹੀਂ ਜਿਹੜੀ ਪੀੜ ਸਾਨੂੰ ਆਉਣੀ ਨਾ ਉਹਨਾਂ ਨਹੀਂ ਆਉਣੀ ਹੁਣ ਮੈਨੂੰ ਤਾਂ ਡਰ ਲੱਗਦਾ ਪਿਆ ਕਿ ਕੋਈ ਮਸਲਾ ਤਾਂ ਸੱਚ ਹੈ ਕਿ ਸਾਡੀ ਧੀ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਹੈ ਜੋ ਮਰਜ਼ੀ ਹੋ ਪਿਆ ਇਹਨ ਚੱਲ ਕਰ ਲੈ ਚਲੀ ਸੀਗਾ ਹੁਣ ਤਾਂ ਨਿਕਾਹ ਉਦਾਂ ਹੀ ਹੋ ਕਿ ਕੀ ਹੁਣ ਤਾਂ ਮੁੱਢ ਬੈਠਾ ਹੈ ਤੂੰ ਜਾ ਹੁਣ ਜਾਂਦਾ ਪਿਆ ਆਪਣੀ ਭੈਣ ਕੋਲ ਪੁੱਛ ਲੈ ਵੀ ਤਲਾਕ ਲੈਣੇ ਸੀ ਕੋਈ ਨਹੀਂ ਸੁਣੇ ਭੈਣ ਕੋਲ ਮੈਂ ਪੁੱਛ ਲਈ ਸਾਂ ਬੱਤੇ ਦੂਰ ਬਗੈਰ ਪੁੱਛ ਸਾਂ ਤੂੰ ਠੀਕ ਸੈ ਤਾਂ ਨਹੀਂ ਮੇਰਾ ਵਿਰਾਹ ਹੁਣ ਮੇਰੀ ਧੀ ਆ ਗਈ ਹੈ ਤਾਂ ਕਿਵੇਂ ਮੈਂ ਇਸ ਨੂੰ ਖਾਲੀ ਗੱਲ ਛੱਡਾਂ ਪਹਿਲਾਂ ਹੀ ਮੈਨੂੰ ਪਤਾ ਹੈ ਮੈਨੂੰ ਪਹਿਲਾਂ ਹੀ ਪਤਾ ਹੈ ਮਗਰ ਦੂਈ ਗੱਲ ਮੈਂ ਸੁਣ ਲਈ ਹੈ ਕਿ ਆ ਨਿਕਾਹ ਵਾਲੀ ਮੰਨਦੀ ਥੀ ਹੈ ਨਾ ਹੈ ਆਪਾਂ ਕਰਨਾ ਲੱਗ ਕਰਨਾ ਹੈ ਜਿਵੇਂ ਤੂੰ ਮੇਰੇ ਨਾਲ ਕੀਤਾ ਕੀ ਕੀਤਾਸ ਮੇਰਾ ਵਿਰਾਹ ਕੀ ਕੀਤਾਸ ਕਿਦੇ ਨਿਕਾਹ ਹੁਣ ਕਰਾਉਂ ਹੈ ਜਿੱਥੇ ਛੋੜ ਦਾ ਦਿਲ ਹੈ ਉੱਥੇ ਕਰੇ ਸਾਇਆ ਤਾਂ ਨਹੀਂ ਕਿ ਹਰ ਗੱਲ ਦਾ ਮੈਂ ਤੁਹਾਨੂੰ ਪੁੱਛ ਕੇ ਫੈਸਲਾ ਕਰਨਾ ਦੀ ਮੇਰੀ ਆਪਣੀ ਹੈ ਮੈਂ ਜਿੱਥੇ ਦਿਲ ਕਰੇ ਉੱਥੇ ਕਰੇ ਸਾਂ ਅੱਛਾ ਹੁਣ ਦੀ ਤੇਰੀ ਹੋ ਗਈ ਤਾਂ ਤੇਰੀ ਹੈ ਨਹੀਂ ਮੇਰੀ ਦੀ ਦਾ ਦਿਲ ਕਰੇ ਨਾ ਤੇਰਾ ਲੂਹੇ ਜੇ ਕਰ ਤਾਂ ਮੜ ਮੈਂ ਕਿਵੇਂ ਉਹਨੂੰ ਪਰ ਨਾ ਛੱਡਾਂ ਇੱਥੇ ਬੰਦੇ ਮੜ ਪੈਰ ਰਸ ਨਹੀਂ ਮਤਨੇ ਵੀ ਦੱਸ ਪੈਰ ਰਸ ਨਹੀਂ ਬੰਦੇ ਪੈਰ ਰਸ ਥੋੜੀ ਦੇ ਗੱਲ ਕਰ ਮੇਰੀ ਦੀ ਅੱਗ ਇਹਨੂੰ ਆਖਿਆ ਨਾ ਮੈਂ ਹੈ ਮੇਰੀ ਗੱਲ ਸੁਣੋ ਕੀ ਰੋਲਾ ਪੈ ਗਿਆ ਕੀ ਹੋਇਆ ਨੱਕ ਵਟ ਕੇ ਜਾਂਦੀ ਭਈ ਹੁਣ ਤੁਸੀਂ ਚੁੱਪ ਕਰੋ ਜਿਵੇਂ ਇਸ ਮੇਰਾ ਨੱਕ ਉੱਡਿਆ ਨਾ ਹੈ ਚਾਹੇ ਸੁੱਟੇ ਹਾਂ ਮਲੰਗੀ ਨੂੰ ਵੀ ਫੋਨ ਕਰ ਇਹਦੀ ਜ਼ਰੂਰਤ ਕਿਵੇਂ ਹੋਈ ਇਸ ਮੋਹਨ ਸਾਹਿਬ ਦੀ ਤੇ ਜਿਹੜੀ ਆ ਮੇਰੀ ਭੈਣ ਆ ਚੌਕ ਚਰਨੀ ਬੈਠੀ ਆਈ ਨਾ ਤਾਰੇ ਲੈਣੀ ਬਣੀ ਹੈ ਤਾਰੇ ਲੈਣੀ ਮੇਰੇ ਕੋਲ ਪੁੱਛਿਆ ਹੀ ਮੋੜ ਕੋਈ ਨਹੀਂ ਸੂ ਪਿਆਂਦੀ ਹੈ ਮੇਰੀ ਆਪਣੀ ਧੀ ਹੈ ਇਹਨੂੰ ਅਸੀਂ ਬੜਾ ਡੋਲਾ ਫਰਨਾ ਕੇ ਲਾਮੇ ਦੇ ਲੈ ਮੈਂ ਸਾਧ ਨੂੰ ਫੋਨ ਕਰ ਮੇਰੇ ਸਾਹਮਣੇ ਕਰ ਇਹ ਰੱਲੇ ਹੋਏ ਸਵਾਣੀ ਮਰਦੀ ਮੈਂ ਤਾਂ ਸਖਪਦੇ ਰਾਹ ਬਈ ਹੈਲੋ ਹਾਂਜੀ ਭਾਈ ਹਾਂ ਸ਼ਹਾਦ ਕਿਦੇ ਹੁਣ ਚਾਚਾ ਕਿਦੇ ਫੋਨ ਕੀਤਾ ਨੇ ਭਾਈ ਓਏ ਪੂਰੀ ਗੱਲ ਤਾਂ ਸੁਣ ਲਈ ਕਰੋ ਦੱਸੋ ਜੀ ਉਹ ਸਾਡੀ ਤਾਂ ਹੀ ਸਾਥ ਹੋ ਸਕਿਆ ਮਜ਼ਾਕ ਬਣ ਗਿਆ ਜੇ ਤੁਹਾਡਾ ਤੇ ਜੇ ਸਾਡਾ ਕੀ ਬਣਿਆ ਉਹ ਨਾ ਸਾਨੂੰ ਵੀ ਦਿੰਦੀ ਹੈ
ਤੇ ਨਾ ਤੁਹਾਨੂੰ ਵੀ ਰਹਿੰਦੀ ਉਹ ਤਰੀ ਲਾ ਮੈਂ ਕਿਤੇ ਨਿਕਾਹ ਕਰੂੰ ਵੀ ਉਹਨੂੰ ਨਾਲ ਲਾ ਤੇ ਸੋਟੇ ਲੈ ਕੇ ਰਾਹ ਰਲ ਕੇ ਚਲੀਏ ਅਗਲੀ ਗੱਲ ਸੁਖਣੇ ਭਾ ਆਪਣੇ ਜਿੰਦੇ ਜੀ ਇਹ ਨਹੀਂ ਹੋਣ ਦੇ ਜਲਦੀ ਆ ਉਹ ਸੋਟੇ ਲਾ ਆ ਚਲੋ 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 ਵੀ ਅੰਦਰ ਉਹ ਕਿਤੇ ਗਈ ਉਹ ਚਿਸ਼ਾ ਅੱਛਾ ਗੱਲ ਸੁਣ ਮੇਰੀ ਲੜਾਈ ਚ ਕੁਝ ਨਹੀਂ ਲੱਗਦਾ ਤੂੰ ਚੁੱਪ ਕਰ ਆਪਣਾ ਕੰਮ ਕਰ ਮਰ ਜਾ ਚੁੱਪੇ ਮੁਕਾਲ ਆ ਛੱਡੇ ਤੈਨੂੰ ਬੜਾ ਚੁੱਪ ਕੀਤੀ ਪਤਾ ਨਹੀਂ ਕੀ ਕਮਲੇ ਹੋ ਗਏ ਉਹ ਰਿਸ਼ਤੇ ਦੇ ਮਗਰ ਹੋ ਰੱਖ ਕੇ ਸੋ ਅੱਛਾ ਕੋਈ ਕਾਇ ਹੋ ਐਲਾ ਆਇਲਾ ਮੈਂ ਆਪਣੀ ਦੀ ਤੇਰੇ ਹਵਾਲੇ ਕੀਤੀ ਅਲੀ ਖਾਨ ਸਾਰਾ ਧਿਆਨ ਰੱਖ ਸਭ ਉਨਾਜ਼ਾਂ ਦੀ ਪਾਲੀ ਹੈ ਹੱਕ ਬਹਿਣ ਦਾ ਉਹ ਬਖੈਰਾ ਤਾਂ ਤੱਲੇ ਲੱਗੋ ਯਾਰ ਉਹ ਖਵਾੜੀ ਦਾ ਤੱਲੇ ਲੱਗ ਗਿਆ ਮੈਂ ਜਾਈ ਇੰਜ ਨਹੀਂ ਜਾ ਵੜਦਾ ਮੈਂ ਕੋਈ ਹੱਥ ਲਾ ਕੇ ਖਾ ਮੈਂ ਮੋਹ ਆਪਣੇ ਆਉਂਦੇ ਹੋਇਆ ਹੱਥ ਲਾ ਲੈ ਮੈਂ ਪੈਦੂ ਤੇਰਾ ਦੀ ਮੈਂ ਪਿੱਛਾ ਹਟ ਜਾ ਨਹੀਂ ਤੇ ਨਹੀਂ ਹੈ ਜੋ ਬਸ ਜ਼ਿੰਦਗੀ ਕਿਉਂ ਹੱਦ ਕਰੇ ਸੋ ਹਟ ਜਾ ਪਿੱਛਾ ਆ ਮੇਰੀ ਧੀ ਤੂੰ ਚੱਲ ਜਾ ਅਲੀ ਖਾਨ ਲੈ ਜਾ ਪਿੱਛਾ ਆ ਜਾ ਇਹ ਦਿਨ ਤੱਕ ਜਾ ਜਾ ਮੈਂ ਸਿਰ ਪਾਉਂ ਚੁੱਕਾ ਸੀ ਜਾ ਪਿੱਛਾ मैनू पता लग गया पता इंज लगा वाकई आई मैं पर नहीं दो इन्हें लड़ाई रानी आई सारी जिंदगी बिल्कुल मलंगी दे घर जांदी इन्हें लड़ाई रानी आई सारी जिंदगी बेड़ा ही ना जावणा इथे शेर दा दिल लाई ते एस पियो दा दिल लाई ते मां दा दिल लाई हर मां पियो दे दिल च इन्हें एहसास होवे थी कोल पुछे ते सही हो किदे पर नहीं बणाई चल असी मेरा साडे वड़क्या ही होई जे फैसले कितन बिछो दी ने जिंदगी मेरा बिना के लबदा इना डांगा चू छोड़ दियो ए सारा कुछ असी राजी हां बिल्कुल नहीं ठीक है कोई नहीं गल हो गई है मेरी धी नु दुआ दियो सारे रल के ਮੇਰੇ ਪੁੱਤ ਨੂੰ ਤਨੂ ਦਿੱਤੀ ਮੋੜੂ ਆ ਗੱਲ ਛੇੜ ਦਿੱਤੀ ਏ ਨਾ ਛੇੜੋ ਦੀ ਚਬਲ ਜਈਆ ਮੇਰੇ ਪੁੱਤ ਨੂੰ ਤਨੂ ਦਿੱਤੀ ਬਸ ਕਰੋ ਬਾਰਿਸ਼ ਹੁੰਦੀ ਪਈ ਏ ਹੁਣ ਚਲੀਏ ਆਪੋ ਆਪ ਘਰਾਂ ਨੂੰ ਅਸਲਾਮ ਅਲੈਕਮ ਗਾਇਜ਼ ਮੈਂ ਹੂੰ ਆਲੀਆ ਮਲੇਕ ਔਰ ਇਸ ਵਕਤ ਆਪ ਦੇਖ ਰਹੇ ਆਲੀਆ ਮਲੇਕ ਓਰੀਜਨਲ ਔਰ ਪੇਂਡੂ ਸ਼ਹਜ਼ਾਦੇ ਕੀ ਟੀਮ ਆਪਕੇ ਸਾਹਮਣੇ ਅਸੀਂ ਵੀ ਆ ਗਏ ਸਭ ਤੋਂ ਪਹਿਲੇ ਆਪ ਸਭ ਕੋ ਬਤਾਨਾ ਚਾਹਤੇ ਹਾਂ ਅੱਜ ਬਹੁਤ ਬਾਰਿਸ਼ ਹੈ ਯਹਾਂ ਪੇ ਔਰ ਬਹੁਤ ਮੁਸ਼ਕਿਲ ਹਮਨੇ ਸੀਨ ਕੀਆ ਕੈਮਰੇ ਵੀ ਹਮਾਰੇ ਜੋ ਹੈ ਵੋ ਵੀ ਗਿੱਲੇ ਹੋਤੇ ਜਾ ਰਹੇ ਲੇਕਿਨ ਹਮਨੇ ਕੋਸ਼ਿਸ਼ ਕੀ ਹੈ ਸਟੋਰੀ ਜੋ ਬਣਾਈ ਹੈ ਉਸਕੋ ਹਮਨੇ ਵੈਡਅਪ ਤੋ ਕਰਨਾ ਹੀ ਥਾ ਤੋ ਆਪ ਦੇਖ ਰਹੇ ਇਸ ਵਕਤ ਹਮ ਬਾਰਿਸ਼ ਮੇ ਭੀਗ ਰਹੇ उम्मीद करते हैं आपको हमारी स्टोरी अच्छी लगी होगी और अगर अच्छी लगे तो कमेंट्स करके ज़रूर बताना देखो जिंदगी भर हमने सिर्फ ये किया है कि बच्ची ने किसी के बारे में बात की तो बच्ची को काट दो उस बंदे को काट दो उसको मार दो उसको ख़त्म कर दो या उनकी ज़िंदगी ख़राब एक बार अपने बच्चों से भी पूछें कि आपके दिल में क्या है ये ज़िंदगी का एक बहुत अहम फैसला होता है शादी वाला हर इंसान का हक है एक दूसरे के साथ शेयर करना कभी माँ और बाप दोस्त बन के भी बच्चों से पूछे कि उनके दिल में क्या है वो क्या चाहते हैं एक छोटी सी बात करूंगा
कि आप लोग बस ये सोच लो कि एक बच्ची ने 60 से 65 साल तकरीबन एवरेज जो लाइफ है वो एक शख्स के साथ गुजारनी है, तो क्या उसको इतना हक नहीं है कि उससे पूछा जा सके कि ये है तुम्हारे लिए, तुम्हें कैसा लगता है, ठीक लगता है या सही नहीं बात लगता? है असी माँ प्यो कम ले यार, ये जिंदगी जीने का पूरा हक है, ये जिंदगी हमें अल्लाह पाक ने दी है, ठीक है माँ बाप की इज्जत का ख्याल रखना चाहिए, लेकिन माँ बाप का भी हक है। अगर बच्चे बता रहे हैं तो जिस तरह मान सर ने फैसला किया कि बच्ची के साथ रल के मिल के मतलब मेरे पास आए और मुझे कहते हैं हो जाता है यार कभी कभी क्या इनके साथ मिल के आए हैं मेरे पास और मुझे भी मनाया इन्होंने, अच्छी बात है। इसी तरह मेरी दुआ है अल्लाह पाक हर माँ बाप के दिल में रहम और प्यार और एहसास लाए। आमीन सुम आमीन। बहुत शुक्रिया, थैंक यू सो मच। कुछ लोग बारिश की वजह से भाग गए अंदर कमरे में, तो वो कुछ खास मजबूरियां हैं जिनकी वजह से वो अंदर हैं। तो क्यों शायद असनी से ज्यादा मान अपने पियो नु बाहर लाए गए, मैं जानता ही नहीं और दस ओए ओए पियो नु घर ला जा नहीं वो इस वक्त हमारे साथ मौजूद है जीवन तालेब, जीवन की मजबूरी मान जी ऑफिशियल, हमारा शहजाद तल्लू भाई, मानूर, ये सलमा, इसका नाम है सना जी, अली खान, ईसा और भिंडी मलंगी बारिश के हमारे बेचारे अंदर छुप गए हैं, और बाकी जो है हमारे दो लड़के हैं वो उधर खड़े हैं, एक तल्लू का, तल्लू भाई का बेटा है, उसका नाम क्या है? मुजाहिर हसन। मुजाहिर हसन और दूसरा हमारा जहीर अब्बास कैमरामैन, और साहिल जानी को बारिश में ज्यादा डर लगता है क्योंकि चार चार शादी टूटने के बाद किसका दिल जाता है और वो छुपे हुए हैं। बहुत शुक्रिया जी, थैंक यू सो मच। वीडियो अच्छी लगे तो कमेंट्स करके जरूर ही बताना, और हमारे चार ही चैनल है जिनका नाम है आलिया मलिक ओरिजिनल, पेंडू शहजादा, मांझी ऑफिशियल और आलिया मलिक टीवी, उनको लाइक करने के लिए, सब्सक्राइब करने के लिए बहुत शुक्रिया। पाकिस्तान जिंदाबाद।